जासती भी देख रहे तुसी, मैं के पी सिंह टू द पॉइंट में सब का स्वागत करता है। दोहां सदनों चो बहुत वड्डियां खबरां तीन चार दिनों तो लगातार साढ़े सामने आ रही ने। संसद च हंगामा हुंदा ते हंगामे के उत्ते मुअत्तली आ जिहड़ा उन ते बवाल मच आउंदा। 141 मैंबर हुण तकर मुअत्तल कर किते जा चुके ने ते कुछ मैंबर इहो जिहे ने जिन्हां दी कारवाई आ अगे कमेटी नूं सौंपी गई है ते बाकी मैंबर आ जिहड़े उह पूरे सैशन दे लई आ जिहड़े वो मुअत्तल किए गए। किन्ने मैंबरां नूं पूरे सैशन दे लई मुअत्तल किया गया, किन्ने मैंबरां बारे चिट्ठियां लिखियां गईयां ने, बहुत सारे सवाल साढ़े सामने आ। तो मुद्दा यह हैगा कि हुण तक 141 की है पूरी कहानी। बयानबाजी हो रही ने, पहले सुन लीए। सस्पेंडेड पार्लियामेंट हैज बीन टोटली डीलेजिटिमाइज्ड। दिस इज टू ले द फ्रेमवर्क ऑफ पासिंग द मोस्ट ड्रैकोनियन लॉज इन पार्लियामेंट व्हिच विल टर्न दिस कंट्री इनटू अ पुलिस स्टेट। देखिए, बड़ी विडंबना है कि एक भाजपा सांसद जिसके बतौर मेहमान, जिसके हस्ताक्षर से विजिटर पास बनाकर दो आरोपी सदन के भीतर आते हैं और सदन पे हमला करते हैं, वो भाजपा सांसद आज भी बतौर सांसद सदन में बैठ रहे हैं। उनकी सदस्यता पर कोई आंच नहीं आई, लेकिन सरकार से इस सुरक्षा चूक पर सवाल करने वाले और उस भाजपा सांसद की भूमिका को लेकर खास तौर पे सवाल करने वाले विपक्ष के 92 सांसदों को निलंबित कर दिया गया। मेरे पास तो कोई शब्द नहीं है, क्या सोच के ये नया संसद बनाया जे इसको लोकतंत्र का कब्रिस्तान बनाना है। जो पार्टी खुद कहती थी, जेटली जी, सुषमा जी खुद कहते थे कि डिसरप्शन इज अ पार्ट ऑफ डिसेंट। अब जब कुछ चीज की चर्चा करना चाहते हैं और सुनवाई नहीं कर रही है सत्ता पक्ष, तो फिर शोर मचाने के अलावा हल क्या है। अब आपने सारे विपक्ष को निकाल के बाहर फेंक दिया। जिस एमपी के करके पासेज मिले थे उस एमपी के खिलाफ कोई कार्रवाई नहीं हुई, और ये एक क्या नया एक रूल सेट का एक नया मुकाम सेट किया जा रहा है कि इस नई पार्लियामेंट में सिर्फ नींद की गोली खा के आ जाओ सुबह, क्योंकि मुंह नहीं खोलना है, कान आंख कुछ नहीं खोला, सवाल कुछ नहीं पूछना है। जो वर्तमान संसद में हुआ इसको लेकर प्रधानमंत्री जी ने बहुत पीड़ा व्यक्त की। संसद चर्चा का विषय है, कई गंभीर बिल जिसे देश के विकास का और रास्ता बढ़ेगा उस पर चर्चा होनी चाहिए, और ये जो ब्लॉक कर रहे हैं, जो अवरोध पैदा कर रहे हैं, ये उनकी हताशा है तीन प्रदेशों में हार के कारण। बड़ा सवाल ये पूछे जा रहे हैं कि संसद की सुरक्षा कोताही के मामले से सस्पेंशन वाला सियासी घमसान किवें मुकेगा। इस सवाल से बहस करेंगे पैनल साढ़े नाल तारुफ करा रहे हैं शमिंदर कौर संधू, श्रोमणी अकाली दल स्पोक्सपर्सन ने। शमिंदर जी, थोड़ा बहुत स्वागत है। अहबाब सिंह गरेवाल, आम आदमी पार्टी स्पोक्सपर्सन ने। एडवोकेट अर्शप्रीत सिंह खटियाल, कांग्रेस चीफ स्पोक्सपर्सन ने। कुलदीप सिंह धालीवाल, भारतीय जनता पार्टी स्पोक्सपर्सन ने। सारे मेहमानों का बहुत स्वागत करते हैं। राजू विलियम सीनियर जर्नलिस्ट ने, Spooker.in के एडिटर ने। राजू विलियम, थोड़ा बहुत स्वागत है। राजू विलियम, सब तो पहली टिप्पणी भी चाहिए है। सर, ये जिहड़ा संसद च हंगामा है वो लगातार जारी है, तो इस हंगामे के विचाले जो लोग है वो वेट करते पे कि साढ़े मुद्दे की गल कदों होगी। तो जो लोगों के मुद्दों की गल की चर्चा बहुत वधदी है तो ओपोजिशन कहती है कि सानू सस्पेंड नहीं किया, डेमोक्रेसी सस्पेंड हुई है। राजू विलियम जी, देखो गल है कि यही कि जो पांच राज्यों की चोणा हुई है इनू आप एक कट ऑफ एक पीरियड जो है टाइम मान लीए तो 2024 तक इस सारी की सारी चुनावी राजनीति सारा कुछ फोकस हो रही है। कोई भी पोलिटिकल पार्टी हैगी है, चाहे वह खेमिया की हैगी है, चाहे दूजे पार्टियां की हैगी है, यह जहां वेखन च इतने आया कि इस किस्म का जरा मसला जोड़ा है वह सगा पार्लियामेंट के जी सुरक्षा सन जी लगी हैगी है वह एक बेहद गंभीर मसला से। लेकिन वो विरोधता करते करते मामला इतों तक पहुंच गया कि बी उन्होंने कहा कि जी प्रधानमंत्री पहला अपने गृहमंत्री अमित शाह, फिर कहा जी प्रधानमंत्री, अपोजिशन ने रौला पाया कि वो आके ये
बयान दें। उन्होंने बयान दिता नहीं है और नतीजे वजो जो कुछ होया आधार से उन्होंने जोड़ा रिकॉर्ड नंबर जोड़े है एम पी जोड़े है दोह सदना तो उन्होंने सस्पेंड कर दिते पूरे दे पूरे जोड़े सरद रूप का जो सैशन फॉरन ये रिकॉर्ड इस करके भी कह रहे हैं कि अंकड़ा साढ़े को सन 2006-2014 तक 51 एम पी सस्पेंड हुए थे लेकिन हूँ 14 दिसंबर तो जिदन की घटना वापरी है और जिस दिन का सैशन चल रहा है घटना वापरी 14 की उस तो लैके 5 दिन उन्नीस तरीक तक 173 जोड़े सस्पेंड हो गए हैं वह 127 जोड़े है वो लोग सभा के और जोड़े है 46 राज्यसभा और ये सारे के सारे जोड़े है ये विरोधी पार्टिया के और खास करके जोड़ा INDA जोड़ा अलायंस ब्लॉक है वो है क्यों हो रहे हैं मैं लगता है कि जी अपोजिशन है जी जी बीजेपी है उन्होंने पार्लियामेंट्री पार्टी जी है ओ, इंडिया ब्लॉक के नालों दो कदम गां हैगी है तुरदी जितों तिकर स्ट्रैटजी का रणनीति का सवाल है मैनू लगता है कि यह अपोजिशन इन्हों के हथां दे विच खेड गई है इन्हों के जाल च फस गई है वह चाहते सके कि भी ये जोड़ा है कोई ना कोई यहोजा मसला खड़ा हो असी वो सारे बिल भी पास करिए प्लस सब तो बड़ी गल राजू जी जिहड़ी ओपोजिशन ये कहिंदी डेमोक्रेसी सस्पेंड हुई है सर वो इल्जाम जिहड़े वो गलत ला रही है ओपोजिशन डेमोक्रेसी सस्पेंड दा तां ना गल तां बणदी जे इह सारे दे सारे इस्तीफा दे दिंदे इंटरनेशनल खबर बननी सी और हेडलाइन ये बननी सी डेथ ऑफ डेमोक्रेसी डेमोक्रेसी है ये देखो गल है कि जो स्पीकर होंगे ना स्पीकर को राज्यसभा जो डिप्टी चेयरमैन है उन्होंने पावर है दो तरीके आए हैं एक तो है कि बई वो डायरेक्शन देंगे ने तरीके है वो सदन की कार्रवाई चल बई जिमें कहते हैं जी तुम बैठ जाओ जी तुम रौला ना पाओ जी मूह च बन दूजा होंगे है कि बई जी चेयर हैगी है अथॉरिटी जी है उस चैलेंज वो एक हुक्म होंगे ऑर्डर होंगे बिना से कर सकते लेकिन इन दोनों चीजों से फर्क जो लगता है ओवर अ पीरियड ऑफ टाइम जोड़ा है वो बिल्कुल खत्म वाला ही हो गया जिम्मे पहला क्या है कि 2006 तो लैके 2014 तक सिर्फ 51 हूँ यह मतलब है कि इन्हों दोनों पावर इंटरचेंजेबली वरत्या जा रहा है और ये आधार के उत्ते उन्होंने जी सैशन के मुतरी जी है जा रही है मैं राजनीतिक लाहे की जी गल कर रहा इस करके कर रहा है कि सिर्फ 4 महीने रह गए लोग सभा इलेक्शन और जो टिप्पणियां होम मिनिस्टर और अपने लोग सभा जगह नेता जोड़े है स्पीकर है प्रधानमंत्री खुद उन्होंने कहा कि तुम जो कर रहे हो यह ठीक नहीं है वो ये कह रहे हैं कि तुम गैर लोकतंत्र तरीका है तुम रौला पा रहे हैं उन्होंने कह रहे हैं गल फिर लोकतंत्र तरीका है कि है यह मतलब है कि यह दे आर प्लेइंग टू द गैलरी लोगों को दिखाने वास्ते अपोजिशन एक विक्टम कार्ड खेल रही है कि सानू बोलन नहीं दिता जा रहा है वह कह रहे हैं कि तुम इस डेमोक्रेटिक जी आजादी है वह तुम नजायज फायदा चक रहे हैं हूँ सही कौन है तो गलत कौन है मसला की है कि जी सुरक्षा नुकसान लगी है ठीक है जी सुरक्षा नुकसान लगी है रौला पाया है आधार बना के उन्होंने तुम जो कर दिता उन्होंने क्या यह नहीं है कि उन्होंने खड़ के बोले जब पहली बार रौला पाया तो उन्होंने कहा चंगा जी जाओ लगातार जो रौला पिया है कार्रवाई सदन की नहीं चली तो उन्होंने एक मौका मिलया चल एक्सक्यूज मिलया कि बई तुम इन्होंने की जाए हूँ मैं ये दसो कि भी ना तो थोड़े को इन्ने नंबर ने गिणती है नहीं ना राज्यसभा ना लोग सभा के कोई जो बिल है डिफीट कर सको बन तो रोक सको
तो फिर तुसी कीता कादे वास्ते जो तुसी उही नहीं कर सकते। इसका मतलब है कि जिहड़ा ओपोजिशन हैगी है मैनू ऐ लगता राजनीति है कि उन्होंने आ जिहड़ी हार हुई हैगी है और अज चोणां दे विच पंजां राज्यां दे विच इह मैनू लगता वह बड़े खिंड के कल्या कल्या ने कहानी एक बार फिर तुहाडा स्वागत करदे आं ते वड्डा सवाल असीं पुछ रहे संसद की सुरक्षा कोताही के मामले ते सस्पेंशन वाला सियासी घमसान किवें मुकेगा। कुलदीप धालीवाल जी, कुलदीप धालीवाल राजू विलियम होरां ने बहुत इंपोर्टेंट टिप्पणियां कीतियां ने, पर मैनूं इरादा धालीवाल साहब तुसीं विरोधियों की आवाज़ है जिहड़ी दबाउणा चाहुंदे हो। विरोधी वार वार ये सवाल चुकदे पे धालीवाल साहब, नवीं संसद है, तुसीं सारे पुराने रिकॉर्ड तोड़ देने हैं। नहीं देखो केपी जी, जो गल राजनीतिक विश्लेषक राजू विलियम जी ने रखी है मैं सुन रहा सी बड़े ध्यान नाल। पहली गल तां जो कुछ भी ये बोतली हुई है वापरिया है ये माणयोग स्पीकर साहब का जिहड़ा हैगा जिहड़े उन्हां दा कार्यक्रम है, भारतीय जनता पार्टी के बुलारे के तौर पर आपां एक टिप्पणी कर सकते हैं, पर जो कुछ भी उत्थे वापरिया हैगा वह राज जिहड़े साडे मैंबर है संसद मैंबर उन्हां दे वतीरे और माणयोग स्पीकर साहब ने जो कुछ उहदे ते फैसला लिया उहदे अनुसार ये करना वापरी। और ये मेरे ख्याल च जिहड़े मैंबर मुअत्तल होए है उहनां नूं नहीं इस तरह का, क्योंकि असीं बड़ा पैसा ला के बड़ी संजीदगी नाल चुन के उहनां नूं भेजदे हैं और बड़ा पैसा देश का लगता है, बड़ी आशावां उहनां तों सानूं हुंदियां है, और वह लोग जाके इस तरह बिहेवियर करन कि जिहड़ा माणयोग स्पीकर साहब नूं उहनां नूं मुअत्तल करना पवे, देश का पैसा भी वेस्ट हुंदा है और साडा सारा दा समा भी जिहड़ा हैगा व्यर्थ हुंदा है। इस तरह का विहार उन्होंने नहीं करना चाहिए। तो इहदे लई तौर पार्टी असी टिप्पणी कर सकते हैं, बाकी संसद का मैटर है। पार्टी के तौर पर मैं जरूर बुलारे के तौर पर कहना चाहूँगा ये गल कि उन्होंने इस जिहड़ा मौके, क्योंकि सैशन जिवें हुण इह वी गल कर रहे आपां अगे चोणां आ रही हैं और यह भी पता लगता है कि किन्ना कि गठजोड़ च दम है जिहड़ा इह आपां सो कॉल्ड इंडी अलायंस कहने हैं। उह तां हुण वैसे पहलां लोगों ने ही दसता जिहड़ा हुणे अपने चोणां हो के हटियां, पर उहदे बावजूद इन्हां दे विच आप दे जी कोई है नहीं गा, मतलब कोई उहदा भाई बाप नहीं हैगा भी किसी दे कहण ते चलदे आ सब दे। नहीं आपां पार्लीमेंट दी कार्रवाई तक सीमित क्यों नहीं रहना चाहुंदे, आपां इंडिया अलायंस वल क्यों तर पैंदे आ सर? धालीवाल साहब तुसीं पार्लीमेंट दी कार्रवाई तक सीमित रहो ना सर। ਸਹਿਯੋਗ ਰਾਜਨੀਤਿਕ ਵਿਸ਼ਲੇਸ਼ਕ ਜੀ ਨੇ ਗੱਲ ਛੇੜੀ ਸੀ ਸਰ, ਰਾਜਨੀਤਿਕ ਵਿਸ਼ਲੇਸ਼ਣ ਦੀਆਂ ਸਾਰੀਆਂ ਟਿੱਪਣੀਆਂ ਥੋੜੀ ਮੈਂ ਲੈ ਲੂੰਗਾ ਡਿਬੇਟ ਵਿੱਚ ਧਾਲੀਵਾਲ ਸਾਹਿਬ। ਮੈਂ ਤਾਂ ਲੈ ਲਿਆ ਨਾ ਜੀ ਜਦੋਂ, ਤੇ ਮੈਂ ਮਨਾ ਕਰ ਰਿਹਾ ਨਾ ਸਰ, ਪਾਰਲੀਮੈਂਟ ਦੀ ਕਾਰਵਾਈ ਤੱਕ ਤੁਸੀਂ ਸੀਮਤ ਰਹੋ ਨਾ ਸਰ ਧਾਲੀਵਾਲ ਸਾਹਿਬ। ਮੈਂ ਪਾਰਲੀਮੈਂਟ ਦੀ ਕਾਰਵਾਈ ਤੇ ਗੱਲ ਪਹਿਲਾਂ ਦੀ ਰੱਖ ਚੁੱਕਿਆ ਹੈ ਕਿ ਉਹ ਮਾਣਯੋਗ ਸਪੀਕਰ ਦੇ ਜਿਹੜੇ ਸਸਪੈਂਡ ਹੋਏ ਜਿਹੜੇ ਸੰਸਦ ਮੈਂਬਰ ਹੈ ਉਹਨਾਂ ਨੇ ਜਿਹੜਾ ਵਤੀਰਾ ਨਹੀਂ। ਜਾਂ ਧਾਲੀਵਾਲ ਸਾਹਿਬ ਤੁਸੀਂ ਇਹ ਕਲੀਅਰ ਕਰ ਦਿਓ ਕਿ ਜਿਹੜੀ INDIA ਅਲਾਇੰਸ ਹੈ ਉਹਨਾਂ ਦੇ ਸਾਰੇ ਮੈਂਬਰ ਆ ਤੁਸੀਂ ਮੁਅੱਤਲ ਕਰਨੇ, ਤੁਹਾਡਾ ਟਾਰਗੇਟ ਇਹ ਆ ਸਰ, ਜਾਂ ਤਾਂ ਇਹ ਕਹਿ ਦਿਓ ਜਾਂ ਸਪੀਕਰ ਸਾਹਿਬ ਦੇ ਜਿਹੜੇ ਸਵਾਲ ਚੁੱਕਦੀ ਪਈ ਆਪੋਜੀਸ਼ਨ ਉਹਦਾ ਜਵਾਬ ਦੇ ਦਿਓ ਸਰ। ਜਦੋਂ ਸਹਿਯੋਗ ਤੁਸੀਂ ਦੇਖੋ ਜਦੋਂ ਇੱਕ ਐਸਾ ਅਲਾਇੰਸ ਹੈ ਜਿਹਦਾ ਆਪਦਾ ਉਹਨਾਂ ਦਾ ਕੋਈ ਆਧਾਰ ਨਹੀਂ, ਤੁਸੀਂ ਕਹਿੰਦੇ ਮੈਂ ਉਹ ਨਹੀਂ ਲੈਣਾ, ਪਰ ਉਹ ਕਿਵੇਂ ਆ ਜਾਂਦਾ ਵਿੱਚ? ਕਿਉਂਕਿ ਉਹ ਲੋਕ ਉਹ ਹੈ ਜਿਹਨਾਂ ਲੋਕਾਂ ਦਾ ਕੋਈ ਲੀਡਰ ਹੈ ਨਹੀਂ, ਇੱਕ ਜਿਹਨਾਂ ਲੋਕਾਂ ਦਾ ਆਪਦਾ ਜਿਹੜੇ ਉਹਨਾਂ ਦੇ ਇਕੱਠੇ ਨਹੀਂ ਹੈਗੇ ਕੋਈ ਵੀ ਉਹਨਾਂ ਨੂੰ ਪਤਾ। ਠੀਕ ਹੈ ਸਰ, ਠੀਕ ਹੈ ਸਰ, ਮੈਂ ਵਾਪਸ ਆ ਰਿਹਾ ਮਿਸਟਰ ਖੜਿਆਲ ਮਿਸਟਰ ਖੜਿਆਲ, ਮਿਸਟਰ ਖੜਿਆਲ ਉੱਪਰ ਰਾਸ਼ਟਰਪਤੀ ਦੀ ਮਮਿਕਰੀ ਕਰਨੀ ਚੰਗੀ ਗੱਲ ਹੈ ਸਰ? ਧੰਨਵਾਦ ਜੀ ਕੇਪੀ ਜੀ ਸਵਾਲ ਲਈ, ਤੇ ਸਵਾਲ ਵੀ ਤੁਸੀਂ ਸਿਲੈਕਟਿਵ ਕੀਤਾ, ਮੈਨੂੰ ਸੀਗਾ ਦੋਵੇਂ ਪਾਸੇ ਕਰੋਗੇ, ਕਿਉਂਕਿ ਮਮਿਕਰੀ ਕਰਨਾ ਜੇ ਗਲਤ ਹੈ ਤਾਂ ਆਈ ਵੁੱਡ ਸੇ ਇਟਸ 100 ਟਾਈਮਸ ਲੈਸ ਦੈਨ ਵਾਟ ਦੀ ਭਾਰਤੀ ਜਨਤਾ ਪਾਰਟੀਜ਼ MP ਹੈਸ ਡਨ by endorsing the individual because of whom the security breach happened. Duji gal hun chairman sahab ne vi notice laya 141 MLA parliament de vich ki kar rahe hai te oh bahar ki kar rahe hai, lekin apde BJP de MP da BJP di sarkar ne BJP de ministers ne BJP de leaders ne notice hi nahi ji laya,
ਤੇ ਚੇਅਰਮੈਨ ਸਾਹਿਬ ਨੇ ਵੀ ਨਹੀਂ ਲਿਆ ਨੋਟਿਸ ਉਹ ਤਾਂ ਲੈਣਾ ਚਾਹੀਦਾ ਸੀਗਾ ਜੀ ਇਹ ਤੋਂ ਵੱਡਾ ਇਸ਼ੂ ਕੀ ਹੋ ਸਕਦਾ ਦੇਸ਼ ਦੇ ਲੋਕਤੰਤਰ ਤੇ ਹਮਲਾ ਹੋ ਗਿਆ ਹੁਣ ਮੋਦੀ ਸਾਹਿਬ ਤੇ ਹੋਮ ਮਿਨਿਸਟਰ ਸਾਹਿਬ ਦਾ ਬਿਆਨ ਆ ਜੇ ਸਟੇਟਮੈਂਟ ਆ ਜੇ ਔਨ ਦਾ ਫਲੋਰ ਆਫ ਦਾ ਹਾਊਸ ਸਦਨ ਦੇ ਵਿੱਚ ਇਹੀ ਡਿਮਾਂਡ ਸੀਗੀ ਆਪੋਜੀਸ਼ਨ ਐਮਪੀਜ਼ ਦੀ ਤੇ ਦੂਜਾ ਸੀਗਾ ਵੀ ਚਰਚਾ ਹੋਣੀ ਚਾਹੀਦੀ ਹੈ ਇਹ ਤਾਂ ਦੇਸ਼ ਦੇ ਲੋਕਾਂ ਦੀ ਡਿਮਾਂਡ ਹੈ ਧਾਰੀਵਾਲ ਸਾਹਿਬ ਜਿਹੜੇ ਐਮਪੀ ਸਸਪੈਂਡ ਕੀਤੇ ਤੁਸੀਂ ਇਹ ਲੋਕਾਂ ਦੀ ਆਵਾਜ਼ ਹੈ ਕੋਈ ਕੰਸਟੀਚੂਐਂਸੀ ਦੀ ਕੋਈ ਵੋਟਰਾਂ ਦੀ ਕੋਈ ਸੂਬੇ ਦੀ ਤੇ ਉਹਨਾਂ ਨੇ ਸਿਰਫ ਇਹੀ ਗੱਲ ਕਹੀ ਹੈ ਵੀ ਜੇ ਇੰਡੀਆ ਜਿਹੜੇ ਲੋਕ ਹੈ ਨਾ ਇਹ ਉਂਗਲ ਉਹ ਵੀ ਚੱਕ ਰਹੇ ਜਿਵੇਂ ਤੁਸੀਂ ਚੱਕ ਰਹੇ ਸੀਗੇ ਵੀ ਜੇ ਸਾਡੇ ਐਮਪੀ ਦੇਸ਼ ਦੀ ਸਭ ਤੋਂ ਸੇਫ ਤੇ ਸਿਕਿਉਰ ਬਿਲਡਿੰਗ ਦੇ ਵਿੱਚ ਸੇਫ ਨਹੀਂ ਹੈਗੇ ਜਿੱਥੇ ਸਿਕਿਉਰਿਟੀ ਹੈ ਤਿੰਨ ਚਾਰ ਲੇਅਰ ਦੀ ਸਿਕਿਉਰਿਟੀ ਹੈ ਚੈੱਕਸ ਹੈ ਤੇ ਫਿਰ ਅਸੀਂ ਆਪਦੇ ਘਰਾਂ 'ਚ ਬੈਠੇ ਸੇਫ ਕਿਵੇਂ ਹੋ ਸਕਦੇ ਹਾਂ ਲੋਕ ਇਹ ਸਵਾਲ ਪੁੱਛ ਰਹੇ ਐਮ ਪੀ ਉਹਨਾਂ ਦੀ ਆਵਾਜ਼ ਨੂੰ ਅੱਗੇ ਲੈ ਕੇ ਜਾ ਰਹੇ ਹੈ बेरोजगारी का मुद्दा चकते पे तानाशाही का मुद्दा चकते किधर खड़े हो सर सुरक्षा के मामले ते किथे खड़े हो सर तुसी नहीं की कह रहे हो अपना जे असि क्या भी बेरोजगारी इहदा कारण है तो उहदे नाल की मतलब हो गया भी जस्ट एक भाई तुसी कह रहे हो सुरक्षित नहीं हैगे सर मैं दो चीजां मैनूं समझ नहीं आ रही ना सर खड्याल साहब मैं तां ही पुछ रहा मैं दसदा एक मिनट खड्याल साहब मैनूं आंदा सर सवाल करना मैं पुछ लूंगा सर मैनूं आंदा सवाल डबल इंजन की सरकार इदां ना चलाया करो ते हां मिस्टर खड्याल बोलो प्लीज मैं एको बेनती करां पहला तां जे छोटा इंसीडेंट है फिर यूएपीए लाया क्यों है हुण दूजी गल केपी जी थोड़े सवाल दा जवाब PTI ਦੀ ਪ੍ਰੈਸ ਟ੍ਰਸਟ ਆਫ ਇੰਡੀਆ ਦੀ ਰਿਪੋਰਟ ਹੈ ਇੱਕ ਪੁਲਿਸ ਅਫੀਸ਼ੀਅਲ ਜਿਹਨੂੰ ਇਨਵੈਸਟੀਗੇਸ਼ਨ ਦੇ ਬਾਰੇ ਜਾਣਕਾਰੀ ਹੈ ਉਹਨੇ ਅੱਗੇ ਆ ਕੇ ਕਿਹਾ ਵੀ ਜਿਹੜੇ ਬੰਦੇ ਅੰਦਰ ਬੜੇ ਸੀਗੇ ਉਹ ਇੱਕ ਮੈਸੇਜ ਕਨਵੇ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਹੁਣ ਜੇ ਤੁਹਾਨੂੰ ਲੱਗਦਾ ਮੈਸੇਜ ਕੋਈ ਹੋਰ ਹੈ ਕੇਪੀ ਜੀ ਤਾਂ ਬੀਜੇਪੀ ਐਮਪੀ ਤੋਂ ਕਨਫਰਮ ਕਰ ਸਕਦੀ ਹੈ ਭਾਰਤੀ ਜਨਤਾ ਪਾਰਟੀ ਵੀ ਤੇ ਜਿਨ੍ਹਾਂ ਨੂੰ ਲੱਗਦਾ ਮੈਸੇਜ ਕੁਝ ਹੋਰ ਸੀਗਾ ਉਹ ਬੀਜੇਪੀ ਐਮਪੀ ਦੱਸ ਦੇ ਉਹਦੀ ਮੈਂਬਰਸ਼ਿਪ ਨਹੀਂ ਸਸਪੈਂਡ ਹੁੰਦੀ ਰਾਦਰ ਕੈਂਸਲੇਸ਼ਨ ਹੁੰਦੀ ਮੈਂਬਰਸ਼ਿਪ ਦੀ ਉਹਦੇ ਪਰਚਾ ਨਹੀਂ ਹੁੰਦਾ ਉਹਨੂੰ ਅਰੈਸਟ ਨਹੀਂ ਕਰਦੇ ਉਹਨੂੰ ਪੁੱਛਗਿੱਛ ਨਹੀਂ ਕਰਦੇ ਇੰਟਰੋਗੇਟ ਨਹੀਂ ਕਰਦੇ ਤੇ ਉਹਨਾਂ ਚਿਰ ਕਿਵੇਂ ਪਤਾ ਲੱਗੂਗਾ ਵੀ ਇਹਦੇ ਪਿੱਛੇ ਹੈ ਕੀ ਨਹੀਂ ਹੈ ਕੌਣ ਰਿਸਪੋਨਸੀਬਲ ਹੈ ਇਹਦਾ ਬੇਸਿਕ ਪ੍ਰੋਸੀਜਰ ਹੈ ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਆਪੋਜੀਸ਼ਨ ਦਾ ਐਮਪੀ ਹੁੰਦਾ ਨਾ ਤੇ ਘੰਟੇ ਦੇ ਵਿੱਚ ਨਾਲ ਤਾਂ ਐਮਪੀ ਅਰੈਸਟ ਹੋਣਾ ਸੀਗਾ ਨਾਲੇ ਉਹਦਾ ਪੂਰਾ ਟੱਬਰ ਚਲੋ ਮੈਂ ਤੁਹਾਡਾ ਸਵਾਲ ਲੈ ਰਿਹਾ ਮਿਸਟਰ ਖੜਿਆਲ ਮੈਂ ਤੁਹਾਡਾ ਸਵਾਲ ਲੈ ਰਿਹਾ ਮਿਸਟਰ ਗਰੇਵਾਲ ਤੁਹਾਡੇ ਐਮਪੀ ਨੇ ਸਵਾਲ ਚੁੱਕਿਆ ਡੈਮੋਕ੍ਰੇਸੀ ਸਸਪੈਂਡ ਹੋਈ ਹੈ ਰਾਜੂ ਵਿਲੀਅਮ ਨੂੰ ਮੈਂ ਸਵਾਲ ਕੀਤਾ ਉਹ ਕਹਿੰਦੇ ਜੇ ਤੁਸੀਂ ਅਸਤੀਫੇ ਦੇ ਦਿੰਦੇ ਫਿਰ ਪਤਾ ਲੱਗਣਾ ਸੀਗਾ ਡੈਥ ਆਫ ਡੈਮੋਕ੍ਰੇਸੀ ਹੈਡਲਾਈਨ ਬਣਨੀ ਸੀਗੀ ਰਬਾਬ ਜੀ ਜੀ ਮੈਂ ਉਮੀਦ ਕਰਦਾ ਮੈਨੂੰ 2-3 ਮਿੰਟ ਦੇਵੋਗੇ ਪਹਿਲੀ ਗੱਲ ਸਹੀ ਨੂੰ ਸਹੀ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਹੋਣੀ ਚਾਹੀਦੀ ਹੈ ਜੀ ਲੋਕਾਂ 'ਚ ਜੇ ਅਸਤੀਫੇ ਦੇ ਦਿੰਦੇ ਇੱਕ ਹੈਡਲਾਈਨ ਬਣਦੀ ਉਸ ਤੋਂ ਬਾਅਦ ਬੀਜੇਪੀ ਬਹੁਤ ਖੁਸ਼ ਹੁੰਦੀ ਗੁੱਡ ਰਿਡਨਸ ਬੀਜੇਪੀ ਬਹੁਤ ਖੁਸ਼ ਹੁੰਦੀ ਕਿ ਸਾਡੇ ਕੋਲ ਤਾਂ ਲੋਕ ਸਭਾ 'ਚ ਕੋਈ ਹੈ ਹੀ ਨਹੀਂ ਬੋਲਣ ਵਾਲਾ ਪਹਿਲੀ ਦੂਜੀ ਗੱਲ ਹੋਇਆ ਕੀ ਹੈ ਕਿ ਪੰਨੂ ਇਸ ਨੇ ਏਜੰਟ ਵੀ ਆਲ ਨੋ ਉਹ ਇੱਕ ਧਮਕੀ ਦਿੰਦਾ ਆ ਕੇ ਲੈਫਟ ਲੀਨਿੰਗ ਇੰਡੀਵਿਜੁਅਲ ਸੰਸਦ ਦੇ ਅੰਦਰ ਆ ਕੇ ਕੁਝ ਬੋਲ ਦਿੰਦੇ ਆ ਇੱਕ ਹਿਸਟੋਰੀਕਲ ਕੰਟੈਕਸਟ ਹੈ ਰਾਈਕਸਟਾਗ ਸੀਗਾ ਜੀ ਜਰਮਨੀ ਦਾ ਪਾਰਲੀਮੈਂਟ ਵਿੱਚ ਅੱਗ ਲੱਗੀ ਸੀ ਜਦੋਂ ਨਾਜ਼ੀ ਪਾਰਟੀ ਪਾਵਰ 'ਚ ਆਈ ਸੀ ਤੇ ਉਹਨਾਂ ਨੇ ਸਾਰੀ ਆਪੋਜੀਸ਼ਨ ਨੂੰ ਉਹਦੇ ਨਾਲ ਹੀ ਪੇਂਟ ਕਰਕੇ ਮੁੜ ਕੇ ਧੁੱਕੀ ਕੱਢਤੀ ਸੀ ਜਰਮਨੀ ਪਹਿਲੀ ਦੂਜੀ ਗੱਲ ਇਹ ਕਿਤੇ ਇਹਨਾਂ ਨੂੰ ਮਿਕਸ ਕੀਤਾ ਜਾ ਰਿਹਾ ਜਿਵੇਂ ਕਿਸਾਨ ਅੰਦੋਲਨ ਨੂੰ ਖਾਲਿਸਤਾਨ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਸੀ ਤਾਂ ਦਿਸ ਇਜ਼ ਅ ਵੈਰੀ ਕਲੇਵਰ ਡਿਸਟਿੰਗ ਆਰਗੂਮੈਂਟ ਗਰੇਵਾਲ ਸਾਹਿਬ ਮੈਂ ਤੁਹਾਡੇ ਸਵਾਲ ਨੂੰ ਅੱਗੇ ਵਧਾ ਰਿਹਾ ਸਰ ਮੈਂ ਰੋਕਣਾ ਨਹੀਂ ਚਾਹੁੰਦਾ ਪਰ ਸਰ ਮੇਰੇ ਸਵਾਲ ਤਾਂ ਕਰਨਾ ਬੰਦਾ ਨਾ ਗਰੇਵਾਲ ਸਾਹਿਬ ਤੁਸੀਂ ਪੰਨੂ ਨੂੰ ਹੀਰੋ ਬਣਾ ਕੇ ਕਿਉਂ ਪੇਸ਼ ਕਰ ਰਹੇ ਹੋ ਸਰ ਮੈਂ ਪੰਨੂ ਨੂੰ ਬੇਵਕੂਫ ਗਧਾ ਕਹਿ ਚੁੱਕਾ ਨੈਸ਼ਨਲ ਟੀਵੀ ਤੇ ਕਹਿ ਚੁੱਕਾ 50 ਵਾਰੀ ਕਹਿ ਚੁੱਕਾ ਹੀਰੋ ਨਹੀਂ ਬਣਾ ਰਿਹਾ ਇਹਨਾਂ ਦਾ ਏਜੰਟ ਹੈ ਪਹਿਲੀ ਗੱਲ ਮੈਂ ਬੇਵਕੂਫ ਗਧਾ ਕਹਿ ਚੁੱਕਾ ਮੈਂ ਫੇਰ ਕਹਿ ਰਿਹਾ ਕਿ ਬੇਵਕੂਫ ਗਧਾ ਜੇ ਤੁਹਾਡਾ ਬਾਹਰ ਅਮਰੀਕਾ ਚੱਲਦਾ ਸੁਣਦਾ ਗਧਾ ਹੋ ਏਜੰਟ ਹੈ ਇਹਨਾਂ ਦਾ ਮੈਂ ਹੀਰੋ ਨਹੀਂ ਬਣਾ ਰਿਹਾ ਉਹਨੂੰ ਪਹਿਲੀ ਗੱਲ ਮੈਂ ਕਲੀਅਰ ਕਰਦਾ ਮੈਂ 100 ਵਾਰੀ ਕਹਿ ਚੁੱਕਾ ਮੈਨੂੰ ਪੰਨੂ ਵਰਗਾ ਛਿੱਤਰ ਮਾਰਾਂਗੇ ਇੱਥੇ ਆਇਆ ਤਾਂ ਸੋ ਨੰਬਰ 1 ਪਲੀਜ਼ ਨੰਬਰ 2 ਬੀਜੇਪੀ ਨੇ ਕੀ ਕੀਤਾ ਇੰਟਾਇਰ ਆਪੋਜੀਸ਼ਨ ਕੱਢ ਕੇ ਬਾਹਰ ਮਾਰੀ ਇੰਡੀ ਇੰਡੀਆ ਅਲਾਇੰਸ ਹੈ ਇੰਡੀਅਨ ਨੈਸ਼ਨਲ ਡੈਮੋਕ੍ਰੈਟਿਕ ਇਨਕਲੂਸਿਵ ਅਲਾਇੰਸ ਐਂਡ ਬੀਜੇਪੀ ਦੀ ਜਿਹੜੀ ਸੋਚ ਹੈ ਕਿ ਸਾਰੇ ਦੇਸ਼ ਨੂੰ ਇੱਕ ਰੰਗ ਨਾਲ ਪੇਂਟ ਕਰ ਦੋ ਇੰਡੀਆ ਇਹੋ ਜਿਹਾ ਹੈ ਨਹੀਂ ਇੰਡੀਆ ਇੱਕ ਰੰਗ 'ਚ ਨਹੀਂ ਟਾਸਾ ਦਾ ਇੰਡੀਆ ਗੁਲਦਸਤਾ ਸੈਕਿੰਡ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਹੁਣ ਕਰਨਾ ਕੀ ਪਹਿਲਾਂ ਤਾਂ ਜਿਹੜੀ ਆਪਣੀ ਆਹ ਭਾਰਤੀ ਨਿਆਏ ਸੰਤਾ ਸੁਨਤਾ ਜੀ ਲੈ ਆ ਉਹਦੇ 'ਚ 90 ਦਿਨ ਦੀ ਰਿਮਾਂਡ ਕਰ ਰਹੇ
ਅਜਿਹੇ ਬਿੱਲਸ ਲਿਆ ਰਹੇ ਆ ਜਿਹਦੇ ਚ ਇਹ ਚਾਹੁੰਦੇ ਨੇ ਕਿ ਆਰਗੂਮੈਂਟ ਹੋਵੇ। ਨੰਬਰ 4 ਅਨਪ੍ਰੈਸੀਡੈਂਟਿਡ, ਮੋਦੀ ਜੀ ਆਉਣਗੇ, ਬੋਲਣਗੇ, ਤਾਲੀਆਂ ਵੱਜਣਗੀਆਂ, ਹੋ ਗਏ, ਕੋਈ ਮੂਹਰੋਂ ਬੋਲਣ ਵਾਲਾ ਨਹੀਂ ਹੋਊਗਾ, ਕੋਈ ਬਹਿਸ ਨਹੀਂ ਹੋਊਗੀ। ਜਿਹੜਾ ਇਹਨਾਂ ਦਾ ਟਰੈਕ ਰਿਕਾਰਡ ਰਿਹਾ ਇੰਨੇ ਇੰਪੋਰਟੈਂਟ ਇੰਪੋਰਟੈਂਟ ਬਿੱਲਸ ਤੇ, 5-5 ਮਿੰਟ ਬਹਿਸ ਕਰਾ ਕੇ ਇਹਨਾਂ ਨੇ ਫੱਟੇ ਚੱਕਤੇ। ਸੋ ਕਹਿਣ ਦੀ ਗੱਲ ਇਹ ਹੈ ਜੀ, ਅੱਜ ਜੇ ਕੋਈ ਵੀ ਰਾਈਟ ਮਾਈਂਡਿਡ ਇੰਡੀਵਿਜੁਅਲ ਇਹਦੇ ਬਾਰੇ ਨਹੀਂ ਬੋਲਦਾ ਤੇ ਉਹ ਇਸ ਟਾਈਮ ਤੇ ਕਾਵਰਡਿਸ ਕਰ ਰਿਹਾ ਤੇ ਇਤਿਹਾਸ ਇਹਨੂੰ ਦਰਜ ਕਰੇ। ਚਲੋ ਮੈਂ ਇਹ ਕਹਿਣਾ ਚਾਹੂੰ ਕਿ ਇਹ ਬੀਜੇਪੀ ਦੀ ਮਨਸ਼ਾ ਜਿਹੜੀ ਹੈ ਇਹ ਦਰਸਾਉਂਦੀ ਹੈ ਕਿ ਲੈਫਟ ਨੂੰ ਐਕਸਟ੍ਰੀਮਿਸਟ ਰਾਈਟ ਨਾਲ ਜੋੜੋ, ਉਹਨਾਂ ਨੂੰ ਇੱਕ ਬਹਾਨਾ ਦਿਓ, ਪਹਿਲੀ ਗੱਲ। ਦੂਜੀ ਗੱਲ ਆਪੋਜੀਸ਼ਨ ਨੂੰ ਪਾਰਲੀਮੈਂਟ ਚ ਵੈਸੇ ਵੀ ਤਾਂ ਇਹ ਕੈਮਰੇ ਕੁਮਰੇ ਨਹੀਂ ਦਿੰਦੇ, ਵੈਸੇ ਵੀ ਬਾਹਰ ਕੱਢ ਦਿਓ ਫੋਰ ਦ ਐਂਡ ਆਫ ਦ ਸੈਸ਼ਨ, ਤਾਂ ਕਿ ਲੋਕ ਸਭਾ ਇਲੈਕਸ਼ਨ ਤੱਕ ਆਪੋਜੀਸ਼ਨ ਦੀ ਪਾਰਲੀਮੈਂਟ ਚ ਆਵਾਜ਼ ਨਾ ਆਵੇ। ਨੰਬਰ 3, ਇਟ ਵੁੱਡ ਬੀ ਵੈਰੀ ਇੰਟਰਸਟਿੰਗ, ਮੈਨੂੰ ਬੀਬਾ ਜੀ ਦੀ ਸਾਊਂਡ ਬਾਈਟ ਨਹੀਂ ਸੁਣੀ, ਜੇ ਬੀਬਾ ਜੀ ਦੀ ਬਾਈਟ ਸੁਣ ਜਾਂਦੀ ਮੈਨੂੰ ਪਤਾ ਲੱਗਦਾ ਕਿ ਸਾਡੇ ਅਕਾਲੀ ਭਰਾ ਕੀ ਸੋਚ ਰਹੇ ਇਹਦੇ ਬਾਰੇ। ਚਲੋ ਮੈਂ ਕਮੈਂਟ ਲੈਣਾ, ਉਹਨਾਂ ਨੇ ਸੁਣੀ ਹੋਈ ਹੈ, ਸ਼ਮਿੰਦਰ ਕੌਰ ਨੇ ਸੁਣੀ ਹੋਈ ਹੈ। ਮੈਂ ਇੱਕ ਛੋਟਾ ਬ੍ਰੇਕ ਲੱਗੇ ਵਾਪਸ ਆ ਰਿਹਾ, ਸ਼ਮਿੰਦਰ ਕੌਰ ਦਾ ਟਿੱਪਣੀ ਲਵਾਂਗੇ, ਕਹਾਣੀ ਕੀ ਅਸੀਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੇ, ਵਾਪਸ ਆ ਰਹੇ। ਮੁੜ ਤੋਂ ਤੁਹਾਡਾ ਸਵਾਗਤ। ਵੱਡਾ ਸਵਾਲ ਤੁਹਾਡੇ ਸਾਹਮਣੇ ਪਿਆ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਸੰਸਦ ਦੀ ਸੁਰੱਖਿਆ ਕੁਤਾਹੀ ਦੇ ਮਾਮਲੇ 'ਤੇ ਸਸਪੈਂਸ਼ਨ ਵਾਲਾ ਸਿਆਸੀ ਕਿਸਾਨ ਕਿਵੇਂ ਮੁੱਕ ਗਿਆ? ਸ਼ਮਿੰਦਰ ਜੀ, ਆਮ ਆਦਮੀ ਪਾਰਟੀ ਅਕਾਲੀ ਦਲ ਦੀ ਸਟੇਟ ਮੈਂ ਜ਼ਰੂਰ ਜਾਣਾ ਚਾਹ ਰਿਹਾ, ਪਤਾ ਨਹੀਂ ਕੀ ਗੱਲ ਹੈ ਜੀ। ਕੇਪੀ ਜੀ, ਦੇਖੋ ਹੋਣਾ ਤਾਂ ਚਾਹੀਦਾ ਸੀ, ਕਾਰਵਾਈ ਤਾਂ ਹੋਣੀ ਚਾਹੀਦੀ ਸੀ ਜਿਹੜੇ ਐਮਪੀ ਨੇ ਪਾਸ ਇਸ਼ੂ ਕੀਤੇ, ਪਰ ਕਾਰਵਾਈ ਹੋਈ ਕਿਸ ਤੇ, ਜਿਨ੍ਹਾਂ ਨੇ ਪੁੱਛਿਆ ਕਿ ਪਾਸ ਕਿਉਂ ਜਾਰੀ ਕੀਤੇ। ਕੇਪੀ ਜੀ, ਇੱਥੇ ਸਵਾਲ ਸਿਕਿਉਰਿਟੀ ਦਾ ਵੀ ਨਹੀਂ ਹੈ, ਅਟੈਕ ਔਨ ਪਾਰਲੀਮੈਂਟ ਦਾ ਵੀ ਨਹੀਂ ਹੈ, ਇੱਥੇ ਸਵਾਲ ਹੈ ਲੋਕਤੰਤਰ ਤੇ ਅਟੈਕ ਦਾ। ਤੁਸੀਂ ਦੇਖੋ ਕਿ ਲੋਕਤੰਤਰ ਦੀ ਜਿਹੜੀ ਬੇਸਿਕ ਨੇਚਰ ਹੁੰਦੀ ਹੈ ਉਹ ਹੁੰਦੀ ਹੈ ਕਿ ਵਿਰੋਧ ਤੇ ਵਿਰੋਧ ਨੂੰ ਟੋਲਰੇਟ ਕਰਨਾ, ਪਰ ਇੱਥੇ ਬਿਲਕੁਲ ਟੋਲਰੇਟ ਨਹੀਂ ਕੀਤਾ ਜਾ ਰਿਹਾ, ਇੱਥੇ ਜਿਹੜਾ ਲੋਕਤੰਤਰ ਦਾ ਘਾਣ ਹੋ ਰਿਹਾ। ਇਸ ਤੋਂ ਪਹਿਲਾਂ ਵੀ ਦੇਖੋ ਪਾਰਲੀਮੈਂਟ 'ਚ ਬਹੁਤ ਵਿਰੋਧ ਹੋਏ ਨੇ, ਪਰ ਜੇ ਤੁਸੀਂ ਪਾਰਲੀਮੈਂਟ ਦਾ ਇਤਿਹਾਸ ਚੁੱਕ ਕੇ ਦੇਖ ਲਓਗੇ ਤਾਂ ਇਹੋ ਜਿਹੀ ਕਾਰਵਾਈ ਕਦੀ ਨਹੀਂ ਹੋਈ। ਪਹਿਲਾਂ ਵੀ ਸਪੀਕਰ ਸਾਹਿਬ ਜਦੋਂ ਕਰਦੇ ਸੀ, ਕਾਰਵਾਈ ਕਰਦੇ ਸੀ, ਬਹੁਤ ਸੈਸ਼ਨ ਸਸਪੈਂਡ ਹੋਏ ਨੇ ਤੇ ਕਾਰਵਾਈ ਕਰਦੇ ਸੀਗੇ, ਕਾਰਵਾਈ ਪਾਰਲੀਮੈਂਟ ਦੀ ਕਾਰਵਾਈ ਚਲਾਉਣ ਲਈ ਉਹ ਆਲ ਪਾਰਟੀ ਮੀਟਿੰਗ ਕਰਦੇ ਸੀ, ਫਿਰ ਕਿਤੇ ਜਾ ਕੇ ਕੋਈ ਇੱਕ ਦੋ ਐਮਪੀ ਸਸਪੈਂਡ ਹੁੰਦੇ ਸੀਗੇ। ਕੀ ਹੁਣ ਇੱਥੇ ਸਵਾਲ ਇਹ ਹੁੰਦਾ ਕੀ ਸਪੀਕਰ ਸਾਹਿਬ ਨੇ ਸਾਰੇ ਸਹੀ ਤਰੀਕੇ ਇਸਤੇਮਾਲ ਕਰ ਲਏ ਸੀ ਕਿ ਉਹਨਾਂ ਨੇ 141 ਐਮਪੀ ਇਕੱਠੇ ਹੀ ਸਸਪੈਂਡ ਕਰ ਦਿੱਤੇ ਤੇ ਪੀ ਆਰ ਐਸ ਦੀ ਲੈਜਿਸਲੇਟਿਵ ਰਿਪੋਰਟ ਹੈ ਜੀ, ਉਹਦੇ ਵਿੱਚ ਦੱਸਿਆ ਗਿਆ ਕਿ 15th ਪਾਰਲੀਮੈਂਟ ਜਿਹੜੀ ਸੀ, 15ਵੀਂ ਲੋਕ ਸਭਾ, ਉਹਦੇ ਵਿੱਚ ਸਭ ਤੋਂ ਘੱਟ ਕੰਮ ਹੋਇਆ, ਜਿਹੜੀ ਕਿ 2009 ਤੋਂ ਲੈ ਕੇ 2014 ਤੱਕ ਚੱਲੀ। 15th ਲੋਕ ਸਭਾ ਵਾਸ ਦ ਲੀਸਟ ਪ੍ਰੋਡਕਟਿਵ ਇਨ ਦਾ ਹਿਸਟਰੀ ਆਫ ਇੰਡੀਅਨ ਡੈਮੋਕ੍ਰੇਸੀ। ਉਸ ਵੇਲੇ ਵਿਰੋਧੀ ਧਿਰ ਚ ਕੌਣ ਸੀ ਤੇ ਸਰਕਾਰ ਚ ਕੌਣ ਸੀ? ਇਹ ਉਹੀ ਬੀਜੇਪੀ ਹੈ ਜਿਹੜੀ ਤਾਨਾਸ਼ਾਹੀ ਰਵੱਈਏ ਦਾ ਰਾਗ ਲਾਭਦੀ ਹੁੰਦੀ ਸੀ ਕਿ ਉਸ ਵੇਲੇ ਵਿਰੋਧੀ ਧਿਰ ਸੀ ਜੀ ਬੀਜੇਪੀ ਤੇ ਸਰਕਾਰ ਸੀ ਕਾਂਗਰਸ ਦੀ, ਤੇ ਅੱਜ ਬੀਜੇਪੀ ਉਸੇ ਕੰਮ ਤੇ ਉੱਤਰ ਆਈ ਹੈ, ਉਹੀ ਚੀਜ਼ ਬੀਜੇਪੀ ਕਰ ਰਹੀ ਹੈ। ਬੀਜੇਪੀ ਦੇ ਕਾਂਗਰਸ ਦੇ ਕਿਰਦਾਰ ਚ ਕੋਈ ਬਹੁਤਾ ਫਰਕ ਨਜ਼ਰ ਨਹੀਂ ਆ ਰਿਹਾ ਜੀ। INDIA ਕਰ ਰਿਹਾ ਹੈ ਤੁਹਾਨੂੰ ਠੀਕ ਲੱਗ ਰਿਹਾ? ਜੋ ਇਹ ਪ੍ਰੋਟੈਸਟ ਕਰ ਰਹੇ ਆ, ਜੋ ਇਹ ਵਿਰੋਧ ਜਤਾ ਰਹੇ ਆ, ਤੁਹਾਨੂੰ ਠੀਕ ਲੱਗ ਰਿਹਾ ਇਹ? ਦੇਖੋ, ਵਿਰੋਧ ਜਤਾ ਰਹੇ ਆ ਤਾਂ ਉਹਦਾ ਵੀ ਇੱਕ ਤਰੀਕਾ ਹੁੰਦਾ, ਹਾਂਜੀ, ਪਰ ਜਿਹੜੀ ਇਹਨਾਂ ਨੇ ਹੈ ਨਾ ਰਾਸ਼ਟਰਪਤੀ ਸਾਹਿਬ ਦੀ ਚੇਅਰ ਦੀ ਮਜ਼ਾਕ ਉਡਾਇਆ ਉਹ ਬਿਲਕੁਲ ਗਲਤ ਹੈ ਜੀ, ਉਸ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਕਿਉਂਕਿ ਉਸ ਚੇਅਰ ਦੀ ਇੱਕ ਮਰਿਆਦਾ। ਤੁਹਾਨੂੰ ਸਪੀਕਰ ਬਾਇਸ ਲੱਗਦੇ ਪਏ ਆ? ਸਪੀਕਰ ਬਾਇਸ ਤਾਂ ਨਹੀਂ ਕਹਿ ਸਕਦੇ, ਬਟ ਉਹਨਾਂ ਕੋਲ ਹੋਰ ਤਰੀਕੇ ਵੀ ਸੀਗੇ। ਤੁਸੀਂ ਕਿਹਾ ਨਾ, ਤੁਸੀਂ ਇੱਕ ਸਵਾਲ ਕੀਤਾ ਸ਼ਮਲੇ, ਤੁਸੀਂ ਕਿਹਾ ਵੀ ਉਹਨਾਂ ਨੇ ਸਾਰੇ ਨਿਯਮ ਹੈ ਉਹ ਅਪਣਾ ਲਏ ਸੀਗੇ, ਮੈਂ ਤਾਂ ਸਵਾਲ ਕਰ ਰਿਹਾ। ਸਪੀਕਰ ਨੂੰ ਹੋਰ ਜ਼ਿਆਦਾ ਇਸ ਤੇ ਐਨਾਲਾਈਜ਼ ਕਰਕੇ ਇਸ ਤੇ ਕੋਈ ਹੋਰ ਸੋਲੂਸ਼ਨ ਲੱਭਣਾ ਚਾਹੀਦਾ ਸੀ, ਇਹ ਤਰੀਕਾ ਨਹੀਂ ਕਿ ਇਕੱਠੇ। ਠੀਕ, ਧਾਰੀਵਾਲ ਸਾਹਿਬ, ਧਾਰੀਵਾਲ ਸਾਹਿਬ, ਕੋਈ ਹੋਰ ਤਰੀਕਾ ਵੀ ਸੀਗਾ? ਆਪੋਜੀਸ਼ਨ ਦੀ ਆਵਾਜ਼ ਆ ਜਿਹੜੀ ਉਹ ਜੇ ਜ਼ਿਆਦਾ ਹੰਗਾਮਾ ਕਰ ਰਹੇ ਸੀਗੇ, ਕੋਈ ਹੋਰ ਤਰੀਕਾ ਹੈਗਾ ਸੀ ਤੁਹਾਡੇ ਕੋਲ ਜਾਂ ਨਹੀਂ? ਅਕਾਲੀ ਦਲ ਨੇ ਸਵਾਲ ਕੀਤਾ ਹੈ। ਕੇਪੀ, ਮੈਂ ਤਾਂ ਪਹਿਲਾਂ ਵੀ ਕਲੀਅਰ ਕਰ ਚੁੱਕਿਆ, ਤੁਸੀਂ ਫੇਰ ਕਹੋਗੇ ਇਹਨਾਂ ਦਾ ਨਾਂ ਲੈਂਦੇ ਆ, ਇਹ ਜਿਹੜਾ ਦਾ ਆਪਦਾ ਕੋਈ ਸੰਵਿਧਾਨ ਨਹੀਂ ਹੈਗਾ, ਆਪਦਾ ਕੋਈ ਪ੍ਰਧਾਨ ਨਹੀਂ ਹੈਗਾ, ਜਿਹਨਾਂ ਨੂੰ ਪਤਾ ਹੀ ਨਹੀਂ ਕਿੱਧਰ ਨੂੰ ਜਾਣਾ, ਅੱਡੋ ਅੱਡੀ ਰਾਗ ਲਾਪਦੇ ਆ, ਇਹਨਾਂ ਨੇ ਕਿਸ ਤਰ੍ਹਾਂ ਦਾ ਬਿਹੇਵੀਅਰ ਉੱਥੇ ਕੀਤਾ ਹੈ, ਲੋਕਾਂ ਨੂੰ ਸ਼ਰਮ ਆ ਰਹੀ ਹੈ। ਖੜਿਆਲ ਸਾਹਿਬ ਦਾ ਕਹਿੰਦੇ ਲੋਕ ਪੁੱਛ ਰਹੇ ਆ,
ਉਹ ਭਾਰਤ ਦੇ ਲੋਕ ਤਾਂ ਜਿਨ੍ਹਾਂ ਨੇ ਤੁਹਾਨੂੰ ਚੁਣਿਆ ਉਹਨਾਂ ਨੂੰ ਸ਼ਰਮ ਆ ਰਹੀ ਇੰਨੀ ਗੱਲ ਤਾਂ ਦੱਸ ਦੋ ਬੀਜੇਪੀ ਐਮਪੀ ਨੂੰ ਕਦੋਂ ਸਸਪੈਂਡ ਕਰਨਾ ਹੈ ਉਹ ਇੱਕ ਮਿੰਟ ਮੈਂ ਪੁੱਛ ਰਿਹਾ ਮਿਸਟਰ ਗੜਲ ਮੈਂ ਪੁੱਛ ਰਿਹਾ ਤੁਹਾਡਾ ਸਵਾਲ ਲੈ ਰਿਹਾ ਵੇਟ ਕਰੋ ਪਲੀਜ਼ ਸਾਹਿਬ ਤੁਮ ਕੰਪਨੀ 640 ਕਰਤੇ ਇੱਕ ਨੂੰ ਤਾਂ ਕਰ ਦੋ ਇੱਕ ਮਿੰਟ ਮਿਸਟਰ ਗੜਲ ਤੁਹਾਡਾ ਸਵਾਲ ਲੈ ਰਿਹਾ ਪਲੀਜ਼ ਪਲੀਜ਼ ਕੱਟ ਦਿੰਦਾ ਕਰੇ ਤੁਸੀਂ ਕੱਟ ਦਿੰਨੇ ਆ ਕਿ ਚੈਨਲ ਹੀ ਖਰੀਦ ਲਓ ਦੇਖੋ ਤੁਸੀਂ ਕਰਦੇ ਹੋ ਇਹ ਕੰਮ ਬੀਜੇਪੀ ਦਾ ਕੰਮ ਹੈ ਤਾਲੀਵਾਲ ਸਾਹਿਬ ਇਹ ਚੈਨਲ ਖਰੀਦਣ ਵਾਲੀ ਗੱਲ ਨਾ ਕਿਤੇ ਹੋਰ ਕਰੀਏ ਆਪਾਂ ਜਾ ਕੇ ਇੱਥੇ ਇਹ ਨਹੀਂ ਵਿਕਣ ਵਾਲਾ ਹੈਗਾ ਬੋਲੋ ਤੁਸੀਂ ਤਾਲੀਵਾਲ ਸਾਹਿਬ ਸਵਾਲ ਕੀਤਾ ਮਮਿਕਰੀ ਵਾਲਾ ਮੈਂ ਪਹਿਲੇ ਸਵਾਲ ਕਰ ਚੁੱਕਿਆ ਤਾਲੀਵਾਲ ਸਾਹਿਬ ਸਵਾਲ ਸੁਣ ਲਓ ਸਰ ਸਵਾਲ ਸੁਣ ਲਓ ਸਰ ਜਿਹੜੇ ਤੁਹਾਡੇ ਐਮਪੀ ਤੇ ਇਲਜ਼ਾਮ ਲਾ ਰਹੇ ਆ ਵੀ ਵਿਜ਼ਟਰ ਪਾਸ ਉਹਨਾਂ ਨੇ ਦਿੱਤੇ ਸੀਗੇ ਕਿ ਉਹ ਜਾਂਚ ਵਿੱਚ ਸ਼ਾਮਲ ਹੈਗੇ ਆ ਸਰ ਉਹਨਾਂ ਤੋਂ ਵੀ ਪੁੱਛ ਕੇ ਛੋੜੋਗੇ ਸਰ ਕਿਉਂ ਨਹੀਂ ਆ ਇਸ ਦੇਸ਼ ਨੇ ਦੇਖਿਆ ਜਦੋਂ ਇੱਕ ਗ੍ਰਹਿ ਮੰਤਰੀ ਜਾਂਚ ਦੇ ਉਹਦੇ ਬੇਪਰਵਾਰ ਆਇਆ ਸੀ ਉਹ ਚੱਕ ਕੇ ਅੰਦਰ ਠੋਕਦਾ ਇਹ ਕਿਹੜੀਆਂ ਗੱਲਾਂ ਤੇ ਤੁਰੇ ਫਿਰਦੀ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਚਲੋ ਠੀਕ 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 ਚਲੋ ਹਾਂ ਹਾਂ ਮਿਸਟਰ ਗਰੇਵਾਲ ਬੋਲੋ ਮਿਸਟਰ ਗਰੇਵਾਲ ਬੋਲੋ ਆ ਰਿਹਾ ਤਾਲੀਵਾਲ ਸਾਹਿਬ ਇੱਕ ਮਿੰਟ ਤਾਲੀਵਾਲ ਸਾਹਿਬ ਇੱਕ ਮਿੰਟ ਪਲੀਜ਼ ਸਰ ਤਾਲੀਵਾਲ ਸਾਹਿਬ ਪਲੀਜ਼ ਸਰ ਮੈਂ ਤੁਹਾਡਾ ਆਰਗੂਮੈਂਟ ਲੈ ਲਿਆ ਹਾਂ ਮਿਸਟਰ ਗਰੇਵਾਲ ਇੱਕ ਸਵਾਲ ਇਹ ਸਵਾਲ ਦੇ ਤਿੰਨ ਏ ਬੀ ਸੀ ਪੁਆਇੰਟਸ ਨੇ ਪਹਿਲੀ ਗੱਲ ਹੋਮ ਮਿਨਿਸਟਰ ਜੀ ਕਿਉਂ ਨਹੀਂ ਬੋਲੇ ਲੋਕ ਸਭਾ ਚ ਪਹਿਲੀ ਗੱਲ ਦੂਜੀ ਗੱਲ ਬਦੂਬੀ ਜੀ ਨੇ ਜਿਹੜੇ ਫੁੱਲ ਸਿੱਟੇ ਸੀ ਕਟੂਆ ਮੁੱਲਾ ਕਿਹਾ ਸੀ ਉਹਨਾਂ ਤੇ ਐਕਸ਼ਨ ਕੀ ਹੋਊਗਾ ਤੀਜੀ ਗੱਲ ਜੇ ਇਹਨਾਂ ਚ ਕੋਈ ਆਪੋਜੀਸ਼ਨ ਨੇ ਦਿੱਤਾ ਹੁੰਦਾ ਪਾਸ ਤੇ ਕੋਈ ਘੱਟ ਗਿਣਤੀ ਹੁੰਦਾ ਨਾ ਪ੍ਰੋਟੈਸਟ ਚ ਫੇਰ ਤਾਲੀਵਾਲ ਸਾਹਿਬ ਦਾ ਕੀ ਰਿਐਕਸ਼ਨ ਹੁੰਦਾ ਬਸ ਤਿੰਨਾਂ ਨੇ ਆਸ ਮੈਂ ਤੁਹਾਡੇ ਸਵਾਲ ਲੈ ਲੈਣਾ ਮਿਸਟਰ ਗਰੇਵਾਲ ਕੀ ਕਹਿਣਾ ਚਾਹ ਰਹੇ ਸੀ ਬੋਲੋ ਸਰ ਫਟਾਫਟ ਬੋਲੋ ਦੇਖੋ ਮੈਂ ਪਹਿਲਾਂ ਦੱਸਦਾ ਕਿ ਬੀਜੇਪੀ ਮਿਨਿਸਟਰ ਨੇ ਸਸਪੈਂਸ਼ਨ ਦਾ ਜਿਹੜਾ ਮੋਸ਼ਨ ਹੈ ਮੂਵ ਕੀਤਾ ਸੀਗਾ ਅੱਜ ਵੀ ਕੱਲ ਵੀ ਤੇ ਇਹਨਾਂ ਦੇ ਨਾ ਦੋ ਆਬਜੈਕਟਿਵ ਸੀਗੇ ਮੋਸ਼ਨ ਮੂਵ ਕਰਨ ਪਿੱਛੇ ਪਹਿਲਾ ਆਬਜੈਕਟਿਵ ਸੀਗਾ ਇੰਡੀਆ ਬਲੌਕ ਨੂੰ ਟਾਰਗੇਟ ਕਰਨ ਦਾ ਰਾਜ ਸਭਾ ਦੇ ਵਿੱਚ ਸਾਡੀ 50% ਦੇ ਨੇੜੇ ਤੇੜੇ ਸਟਰੈਂਥ ਇਹਨਾਂ ਨੇ ਘਟਾਤੀ ਸਸਪੈਂਸ਼ਨ ਦੇ ਰਾਹੀਂ ਲੋਕ ਸਭਾ ਦੇ ਵਿੱਚ 33% ਨਾਲ ਇਹਨਾਂ ਨੇ ਸਾਡੀ ਸਟਰੈਂਥ ਘਟਾਈ ਹੈ ਸਸਪੈਂਸ਼ਨ ਦੇ ਰਾਹੀਂ ਇਹ ਹੋ ਗਿਆ ਪਹਿਲਾ ਟਾਰਗੇਟ ਦੇ ਆਰ ਟ੍ਰਾਈ ਟੂ ਕਿਲ ਟੂ ਬਰਡਸ ਵਿਦ ਵਨ ਸਟੋਨ ਹੁਣ ਦੂਜਾ ਟਾਰਗੇਟ ਕੀ ਸੀਗਾ ਕਿ ਜਿਹੜੇ ਜ਼ਰੂਰੀ ਬਿੱਲ ਹੈ ਬੜੇ ਜ਼ਰੂਰੀ ਬਿੱਲ ਹੈ ਉਹਨਾਂ ਤੇ ਅਸੀਂ ਡਿਸੈਂਟ ਕ੍ਰਸ਼ ਕਰ ਦਈਏ ਜਮਾਂ ਖਤਮ ਕਰ ਦਈਏ ਇੱਕ ਆਪੋਜੀਸ਼ਨ ਮੁਕਤ ਪਾਰਲੀਮੈਂਟ ਕਰ ਦਈਏ ਤੇ ਮੈਂ ਇਹਨਾਂ ਨੂੰ ਕਹੂੰਗਾ ਇੱਕ ਮਿੰਟ ਇੱਕ ਮਿੰਟ ਇੱਦਾਂ ਨਾ ਕਰੋ ਸਰ ਇੱਦਾਂ ਨਾ ਕਰੋ ਮੈਂ ਤੁਹਾਡੇ ਸਾਰੇ ਸਵਾਲ ਲੈ ਲੂਗਾ ਸਰ ਮੈਂ ਰਾਹੁਲ ਗਾਂਧੀ ਦੀ ਮਾਫੀ ਵਾਲਾ ਸਵਾਲ ਵੀ ਲੈ ਲੂ ਤਾਲੀਵਾਲ ਸਾਹਿਬ ਚਿੰਤਾ ਨਾ ਕਰੋ ਮੈਨੂੰ ਪੁੱਛਣਾ ਹੁੰਦਾ ਮੈਨੂੰ ਪਤਾ ਹਾਂ ਇੱਕ ਮਿੰਟ ਮਿਸਟਰ ਖੜਾ ਤਾਲੀਵਾਲ ਸਾਹਿਬ ਇੱਦਾਂ ਨਾ ਕਰੋ ਸਰ ਇੱਦਾਂ ਨਾ ਕਰੋ ਪਲੀਜ਼ ਸਰ ਸਰ ਮੈਂ ਤਾਂ ਤੁਹਾਨੂੰ ਸਸਪੈਂਡ ਨਹੀਂ ਕਰ ਸਕਦਾ ਨਾ ਇੱਥੋਂ ਮੈਂ ਤਾਂ ਸਵਾਲ ਕਰਨੇ ਆ ਸੁਣ ਲਓ ਸਰ ਪਲੀਜ਼ ਸਰ ਹਾਂ ਮਿਸਟਰ ਖੜਾ ਮੈਂ ਇਹਦੀ ਗੱਲ ਹੀ ਕਹਿ ਰਿਹਾ ਜੀ ਕਿ ਭਾਰਤੀ ਜਨਤਾ ਪਾਰਟੀ ਨੂੰ ਇਹ ਸੀਗਾ ਵੀ ਜਿਹੜੇ ਬਿੱਲ ਹੈ ਉਹ ਤੇ ਸਵਾਲ ਜਵਾਬ ਖੜੇ ਹੋਣਗੇ ਜਿਵੇਂ ਚਰਚਾ ਦੀ ਡਿਮਾਂਡ ਕਰ ਰਹੇ ਹੈ ਪਾਰਲੀਮੈਂਟ ਦੀ ਸਿਕਿਉਰਿਟੀ ਬ੍ਰੀਚ ਤੇ ਦੇਸ਼ ਦੇ ਲੋਕਤੰਤਰ ਤੇ ਹਮਲੇ ਤੇ ਉਵੇਂ ਬਿੱਲਾਂ ਤੇ ਵੀ ਚਰਚਾ ਦੀ ਡਿਮਾਂਡ ਕਰਨਗੇ ਜੋ ਡੈਮੋਕ੍ਰੇਸੀ ਦੇ ਵਿੱਚ ਸਾਡੇ ਪਾਰਲੀਮੈਂਟ ਦੇ ਵਿੱਚ ਵਿਚ ਇਜ਼ ਆਲਸੋ ਅ ਟਾਈਪ ਆਫ ਡੈਮੋਕ੍ਰੇਸੀ ਸ਼ੁਡ ਹੈਪਨ ਐਸੈਂਸ਼ੀਅਲੀ ਲੇਕਿਨ ਭਾਰਤੀ ਇੱਕ ਸੈਕਿੰਡ ਇਹ ਤਾਂ ਅੱਜ ਦਾ ਮੈਂ ਇੱਕ ਪੁਆਇੰਟ ਬੋਲਿਆ ਕੇਪੀ ਜੀ ਮੈਨੂੰ ਕਾਈਂਡਲੀ ਟਾਈਮ ਦੇ ਦਿਓ ਦੂਜੀ ਗੱਲ ਮੇਰੀ ਸੁਣ ਲਓ ਕਾਈਂਡਲੀ ਸੋ ਤੁਸੀਂ ਇਹ ਦੇਖੋ ਕਿ ਜੇ ਇੱਕ ਐਮਪੀ ਨੂੰ ਬਚਾਉਣ ਲਈ ਇਹ 141 ਨੂੰ ਸਸਪੈਂਡ ਕਰ ਸਕਦੇ ਹੈ ਤਾਂ ਭਾਰਤੀ ਜਨਤਾ ਪਾਰਟੀ ਸਾਡੇ ਡੈਮੋਕ੍ਰੈਟਿਕ ਪ੍ਰਿੰਸੀਪਲਸ ਨੂੰ ਕਿੰਨਾ ਕੁ ਰਿਸਪੈਕਟ ਕਰਦੀ ਰਿਗਾਰਡ ਕਰਦੀ ਇੱਥੋਂ ਹਿਸਾਬ ਲਾ ਸਕਦੇ ਹੋ ਤੇ ਮੋਦੀ ਸਾਹਿਬ ਤੇ ਹੋਮ ਮਿਨਿਸਟਰ ਸਾਹਿਬ ਕਿ ਉਹਨਾਂ ਕੋਲੇ ਟਾਈਮ ਵੀ ਤਾਲੀਵਾਲ ਸਾਹਿਬ ਕਿਉਂਕਿ ਮੋਦੀ ਸਾਹਿਬ ਕੋਲੇ ਟਾਈਮ ਸੀਗਾ ਇੱਕ ਅਖਬਾਰ ਨੂੰ ਇੰਟਰਵਿਊ ਦੇਣ ਦਾ ਤੁਹਾਡੇ ਅਮਿਤ ਸ਼ਾਹ ਸਾਹਿਬ ਕੋਲੇ ਦੇਸ਼ ਦੇ ਹੋਮ ਮਿਨਿਸਟਰ ਕੋਲੇ ਟਾਈਮ ਸੀਗਾ ਟੀਵੀ ਚੈਨਲ ਇੰਟਰਵਿਊ ਦੇਣ ਦਾ ਚਲੋ ਇੱਕ ਮਿੰਟ ਜਵਾਬ ਦੇ ਲਈ ਖੜਿਆ ਖੜਿਆ ਜ਼ਿੰਮੇਵਾਰੀ ਲਈ ਟਾਈਮ ਦੋਵਾਂ ਕੋਲੇ ਨਹੀਂ ਹੈ ਚਲੋ ਖੜਿਆ ਸਾਹਿਬ ਮੈਂ ਤੁਹਾਡਾ ਸਵਾਲ ਲੈ ਰਿਹਾ ਖੜਿਆ ਸਾਹਿਬ ਮੈਂ ਲੈ ਰਿਹਾ ਤੁਹਾਡਾ ਸਵਾਲ ਇੱਕ ਮਿੰਟ ਤਾਲੀਵਾਲ ਸਾਹਿਬ ਪਲੀਜ਼ ਰੁਕ ਜਾਓ ਤਾਲੀਵਾਲ ਸਾਹਿਬ ਪਲੀਜ਼ ਤਾਲੀਵਾਲ ਸਾਹਿਬ ਖੜਿਆ ਸਾਹਿਬ ਪਲੀਜ਼ ਸਵਾਲ ਹੈ ਉਹ ਪਾਸ ਜਾਰੀ ਕਰਨਾ ਠੀਕ ਸੀਗਾ ਤਾਲੀਵਾਲ ਸਾਹਿਬ ਇਹ ਗੱਲ ਦੱਸ ਦਿਓ ਇੱਕ ਮਿੰਟ ਰਾਜੂ ਜੀ ਮੈਂ ਆ ਰਿਹਾ ਖੜਿਆ ਸਾਹਿਬ ਆ ਰਿਹਾ ਇੱਕ ਮਿੰਟ ਤਾਲੀਵਾਲ ਸਾਹਿਬ ਪਲੀਜ਼ ਸਰ ਅਪੋਜੀਸ਼ਨ ਸਾਰੀ ਇਹ ਕਹਿ ਰਹੀ ਹੈ ਕਿ ਇੱਕ ਐਮਪੀ ਨੂੰ ਬਚਾਉਣ ਦੇ ਲਈ 141 ਮੁਅੱਤਲ ਕਰਤੇ ਤੁਸੀਂ ਇਸ ਆਰਗੂਮੈਂਟ ਦਾ ਇਤਫਾਕ ਰੱਖਦੇ ਹੋ ਸਰ ਕੇਪੀ ਜੀ ਸੁਣ ਲਓ ਮੈਂ ਕੀ ਕਹਿਣਾ ਚਾਹ ਰਿਹਾ ਮੈਂ ਸ਼ੁਰੂਆਤੀ ਟਿੱਪਣੀ 'ਚ ਇਹ ਗੱਲ ਕਹੀ ਸੀ ਰਣਨੀਤੀ ਦਾ ਮੈਂ ਜ਼ਿਕਰ ਕੀਤਾ ਸੀ ਕਿ ਬੀਜੇਪੀ ਰਣਨੀਤੀ ਦੇ ਵਿੱਚ ਇਹਨਾਂ ਤੋਂ ਦੋ ਕਦਮ ਅੱਗੇ ਹੈ ਇੰਡੀਆ ਵਿਰੋਧੀ ਸਵਾਲ ਇਹ ਹੈ ਤੁਸੀਂ ਵਿਰੋਧੀ ਧਿਰ ਚੋਂ ਜੋ ਸਿਕਿਉਰਿਟੀ ਦੀ ਬ੍ਰੀਚ ਹੋਈ ਤੁਸੀਂ ਲੋਕਾਂ ਦੇ ਸਾਹਮਣੇ ਰੱਖ ਦਿੱਤੀ ਗੱਲ ਔਰ ਪੂਰੇ ਹਿੰਦੁਸਤਾਨ ਦੇ ਮੀਡੀਆ 'ਚ ਇਹ ਗੱਲ ਆ ਗਈ ਕਿ ਬਈ ਉਹਦਾ ਪਾਸ ਬੀਜੇਪੀ ਦੇ ਐਮ ਪੀ ਨੇ ਦਿੱਤਾ ਸੀ
ਕਲੀਅਰ ਸਭ ਨੂੰ ਲੱਗ ਗਿਆ ਪਤਾ ਤੁਸੀਂ ਇਸ ਬੇਸ ਦੇ ਉੱਤੇ ਜਦੋਂ ਰੌਲਾ ਪਾਓਗੇ ਜਿਹੜੀ ਗੱਲ ਪਤਾ ਲੱਗ ਗਈ ਉਸ ਤੋਂ ਗਾਹ ਕਿੱਥੇ ਲੈ ਕੇ ਜਾਓਗੇ ਗਾਹ ਆ ਗਿਆ ਟਰੈਪ ਜਿਹਦੇ ਚ ਫਸੇ ਨੇ ਇਹ ਚੋਣਾਂ ਵੀ ਹੁਣ ਤੱਕ ਰਣਨੀਤੀ ਦੀ ਆਪਣੀ ਗਲਤ ਰਣਨੀਤੀ ਕਰਕੇ ਹਾਰਦੇ ਰਹੇ ਨੇ ਹੋਇਆ ਕਿ ਇਹਨਾਂ ਨੇ ਕਿਹਾ ਕਿ ਨਹੀਂ ਜੀ ਹੋਮ ਮਿਨਿਸਟਰ ਆ ਕੇ ਬਿਆਨ ਦੇਵੇ ਪਾਰਲੀਮੈਂਟ ਚ ਹੋਮ ਮਿਨਿਸਟਰ ਨੇ ਬਿਆਨ ਨਹੀਂ ਦਿੱਤਾ ਤੇ ਉਹਨੇ ਦੇਣਾ ਵੀ ਨਹੀਂ ਉਹ ਇਸ ਕਰਕੇ ਨਹੀਂ ਸੀ ਦੇਣਾ ਬਿਆਨ ਕਿਉਂਕਿ ਉਹਨਾਂ ਨੇ ਇੱਕ ਟਰੈਪ ਰੱਖਿਆ ਕਿ ਬਈ ਅਸੀਂ ਬਿਆਨ ਨਹੀਂ ਦੇਣਾ ਇਹ ਰੌਲਾ ਪਾਉਣਗੇ ਜਦੋਂ ਰੌਲਾ ਪਾਉਣਗੇ ਸਪੀਕਰ ਜਿਹੜਾ ਹੈਗਾ ਆਪਣੇ ਅਧਿਕਾਰਾਂ ਦੀ ਵਰਤੋਂ ਕਰਕੇ ਇਹਨਾਂ ਨੂੰ ਸਸਪੈਂਡ ਕਰੇਗਾ ਇਹਨਾਂ ਨੇ ਬਰਖਾਸਤ ਆਪਣੀ ਸਸਪੈਂਸ਼ਨ ਖੁਦ ਕਰਾਈ ਲਈ ਕਿਉਂ ਨਹੀਂ ਕਰਵਾਉਣੀ ਚਾਹੀਦੀ ਸੀ ਜਦੋਂ ਤੁਸੀਂ ਆਪਣੀ ਗੱਲ ਲੋਕਾਂ ਦੇ ਵਿੱਚ ਭਾਰਤ ਦੇ ਲੋਕਾਂ ਚ ਵੋਟਰਾਂ ਦੇ ਸਾਹਮਣੇ ਰੱਖਤੀ ਮੀਡੀਆ ਦੇ ਰਾਹੀਂ ਪਤਾ ਲੱਗ ਗਈ ਕੇਪੀ ਜੀ ਜਿਹੜਾ ਪਾਰਲੀਮੈਂਟ ਹੁੰਦੀ ਹੈ ਉਹਦੇ ਚ ਤੁਸੀਂ ਆਪਣੀ ਗੱਲ ਰੱਖਣੀ ਹੁੰਦੀ ਹੈ ਕਿ ਬਈ ਇੱਥੇ ਸੱਤਾਧਾਰੀ ਪਾਰਟੀ ਗਲਤ ਹੈ ਅਸੀਂ ਇੱਥੇ ਸਹੀ ਹੈ ਦੈਟ ਇਜ਼ ਆਲ ਉਹਦਾ ਨਿਤਾਰਾ ਜਿਹੜਾ ਹੈਗਾ ਉਹ ਕਰਨਾ ਹੁੰਦਾ ਚੋਣਾਂ ਦੇ ਵਿੱਚ ਹੁੰਦਾ ਹੈ ਸੁਣ ਲਓ ਧਿਆਨ ਨਾਲ ਮੇਰੀ ਗੱਲ ਉਹਦਾ ਨਿਪਟਾਰਾ ਹੁੰਦਾ ਚੋਣਾਂ ਚ ਜਦੋਂ ਜੇ ਲੋਕ ਦੇ ਤੁਹਾਡੀ ਗੱਲ ਲੋਕਾਂ ਨੂੰ ਮੰਨ ਲੱਗੇ ਤਾਂ ਉਹ ਤੁਹਾਨੂੰ ਜਿਤਾਉਣਗੇ ਬਈ ਹਾਂ ਵੀ ਇਹਨਾਂ ਨੇ ਉੱਥੇ ਸਟੈਂਡ ਲਿਆ ਸੀਗਾ ਇਸ ਕਰਕੇ ਅਸੀਂ ਵੋਟ ਇਹਨਾਂ ਦੇ ਹੱਕ ਚ ਪਾਵਾਂਗੇ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ ਤੁਹਾਨੂੰ ਮਨੀਪੁਰ ਦੇ ਵਿੱਚ ਕੀ ਨਹੀਂ ਸੀ ਹੋਇਆ ਗਾ ਔਰ ਬਿਲਕੁਲ ਸਹੀ ਅਪੋਜੀਸ਼ਨ ਨੇ ਉੱਥੇ ਆਵਾਜ਼ ਚੱਕੀ ਲੇਕਿਨ ਹੋਇਆ ਕੀ ਉੱਥੇ ਮੈਂ ਇਸ ਗੱਲ ਨੂੰ ਉਹ ਜਾਇਜ਼ ਨਹੀਂ ਠਹਿਰਾ ਰਿਹਾ ਮੈਂ ਕਹਿ ਰਿਹਾ ਗੱਲ ਰਣਨੀਤੀ ਦੀ ਹੈ ਹੋਇਆ ਕੀ ਉਸ ਤੋਂ ਬਾਅਦ ਇਹ ਉੱਤਰ ਪੂਰਬ ਦੇ ਰਾਜਾਂ ਦੇ ਵਿੱਚ ਇੱਕ ਰਾਜ ਸੀਗਾ ਮਨੀਪੁਰ ਦਾ ਤਾਂ ਹੋਇਆ ਕਿ ਜਦੋਂ ਚੋਣਾਂ ਹੁਣ ਪੰਜ ਰਾਜਾਂ ਦੀਆਂ ਚੋਣਾਂ ਹੋਈਆਂ ਉਹਨਾਂ ਚ ਇੱਕ ਉੱਤਰ ਪੂਰਬ ਦਾ ਰਾਜ ਵੀ ਸੀਗਾ ਮਿਜ਼ੋਰਮ ਦੇ ਵਿੱਚ ਕੀ ਹੋਇਆ ਕਿ ਇੰਨਾ ਕੁਛ ਕਾਂਗਰਸ ਪਾਰਟੀ ਜਾਂ ਇੰਡੀਆ ਬਲੋਕ ਦੇ ਜਿਹੜੇ ਇਹਨਾਂ ਦੇ ਭਾਈਵਾਲ ਸੀ ਉਹਨਾਂ ਨੇ ਮਾਮਲਾ ਚੱਕਿਆ ਲੇਕਿਨ ਮਿਜ਼ੋਰਮ ਦੇ ਵਿੱਚ ਬੀਜੇਪੀ ਨੇ 23 ਸੀਟਾਂ ਤੇ ਚੋਣ ਲੜੀ 2 MLA ਜਿੱਤੇ ਕਾਂਗਰਸ ਨੇ 40 ਤੇ ਲੜੀ ਤੇ 1 MLA ਜਿੱਤਿਆ ਕਾਂਗਰਸ ਦੇ 2 ਕਿਉਂ ਨਹੀਂ ਜਿੱਤ ਗਏ ਕਾਂਗਰਸ ਦੇ 3 ਕਿਉਂ ਨਹੀਂ ਜਿੱਤ ਗਏ ਆਪਾਂ ਸਾਰੇ ਇਸ਼ੂ ਸਰ ਵੋਟ ਪੋਲਿਟਿਕਸ ਨਾਲ ਜੋੜ ਕੇ ਦੇਖੀਏ ਪੂਰੀ ਗੱਲ ਸੁਣ ਲਓ ਯਾਰ ਤੇ ਤਰਜੀ ਮੇਰੇ ਨਾਲ ਰਾਜੂ ਜੀ ਮੈਂ ਤੁਹਾਡੀ ਗੱਲ ਕਰ ਰਿਹਾ ਸਰ ਇਸ ਨੂੰ ਵੋਟ ਪੋਲਿਟਿਕਸ ਨਾਲ ਜੋੜ ਕੇ ਦੇਖੀਏ ਸਰ ਸਿਰਫ ਹੈ ਇਸ ਨੂੰ ਵੋਟ ਪੋਲਿਟਿਕਸ ਨਾਲ ਜੋੜ ਕੇ ਦੇਖੀਏ ਸਿਰਫ MP ਦਾ ਅਸਤੀਫਾ ਨਾ ਮੰਗਣ ਆਪੋਜੀਸ਼ਨ ਵਾਲੇ ਮੈਂ ਕੀ ਕਹਿ ਰਿਹਾ ਤੁਹਾਨੂੰ ਸਵਾਲ ਹੀ ਵੋਟ ਪੋਲਿਟਿਕਸ ਦਾ ਹਾਂ ਪੋਲਿਟਿਕਸ ਹੈ ਕਾਹਦੀ ਮੈਨੂੰ ਜਾਓ ਤਾਂ ਸਹੀ ਨਾ ਕਿਸੇ ਨੂੰ ਪੁੱਛੋ ਜਾ ਕੇ ਆਮ ਬੰਦੇ ਨੂੰ ਪੁੱਛੋ ਲੋਕਾਂ ਦੇ ਮੈਂ ਜਰਨਲਿਸਟ ਹਾਂ 25-27 ਸਾਲ ਹੋ ਗਏ ਮੈਨੂੰ ਜ਼ਮੀਨੀ ਹਕੀਕਤ ਆ ਜਿਹੜਾ ਮੈਂ ਤੁਹਾਡੇ ਕੋਲੇ ਬੋਲ ਰਿਹਾ ਨਾ ਇਸ ਤੋਂ ਪਹਿਲਾਂ ਮੈਂ ਲੋਕਾਂ ਨਾਲ ਗੱਲਾਂ ਕੀਤੀਆਂ ਨੇ ਨਾ ਸਿਰਫ ਪੰਜਾਬ ਚ ਬਲਕਿ ਪੰਜਾਬ ਤੋਂ ਬਾਹਰ ਵੀ ਮੈਂ ਤੁਹਾਨੂੰ ਦੱਸ ਰਿਹਾ ਕਿ ਲੋਕ ਕਿਵੇਂ ਸੋਚ ਰਹੇ ਨੇ ਮੈਂ ਕਹਿ ਰਿਹਾ ਕਿ ਤੁਸੀਂ ਰਣ ਉਹਨਾਂ ਨੇ ਵਿੱਚ ਬੋਲੇ ਨੀ ਉਹ ਆ ਕੇ ਉਹਨੇ ਬਿਆਨ ਨੀ ਦਿੱਤਾ ਤੁਸੀਂ ਰੌਲਾ ਪਾਇਆ ਤੁਹਾਡੇ ਤੋਂ ਇਹਦੇ ਚ ਲੋਕਾਂ ਦਾ ਨੁਕਸਾਨ ਕੀ ਹੋਇਆ ਮੈਂ ਜਿਹੜੀ ਕਹਿੰਦਾ ਸੀਗਾ ਵੀ ਡੈਮੋਕਰੇਸੀ ਨੂੰ ਤੁਸੀਂ ਕਹਿ ਲਓ ਵੀ ਡੈਮੋਕਰੇਸੀ ਦਾ ਹੋ ਗਿਆ ਲੋਕਾਂ ਦਾ ਨੁਕਸਾਨ ਇਹ ਹੋਇਆ ਕਿ ਇਸ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਇੱਕ ਸਭ ਤੋਂ ਮਹੱਤਵਪੂਰਨ ਬਿੱਲ ਜਿਹੜਾ ਹੈਗਾ ਉਹਦੇ ਤੇ ਚਰਚਾ ਹੋਣੀ ਸੀ ਉਹ ਹੈਗਾ ਕ੍ਰਿਮੀਨਲ ਪ੍ਰੋਸੀਜਰ ਕੋਡ ਕਰ ਰਹੀ ਸੀ ਨਵਾਂ ਬਿੱਲ 1860 ਵਾਲਾ ਇਹਦੇ ਨਾਲ ਇੱਕ ਹੋਰ ਇੰਪੋਰਟੈਂਟ ਜਿਹੜਾ ਬਿੱਲ ਹੈ ਜਿਹਦੇ ਤੇ ਚਰਚਾ ਹੋਣੀ ਸੀ ਇੰਡੀਅਨ ਟੈਲੀਕਮਿਊਨੀਕੇਸ਼ਨ ਬਿੱਲ 2023 ਜਦੋਂ ਤੁਸੀਂ ਆਪ ਹੀ ਉਹਨਾਂ ਨੂੰ ਪਲੇਟ ਚ ਰੱਖ ਕੇ ਕਹੇ ਹਾਂਜੀ ਅਸੀਂ ਇਹਨਾਂ ਨੂੰ ਉੱਥੇ ਸੰਜਮ ਵਰਤਣਾ ਚਾਹੀਦਾ ਇਹਨਾਂ ਨੂੰ ਇਸ ਸਮੇਂ ਦਾ ਇਸਤੇਮਾਲ ਕਰਨਾ ਚਾਹੀਦਾ ਚਲੋ ਮੈਂ ਆ ਰਿਹਾ ਰਾਜੂ ਜੀ ਤੁਹਾਡੀ ਟਿੱਪਣੀ ਜਵਾਬ ਸਰ ਲੋਕਾਂ ਕੋਲੇ ਤੁਹਾਡੀ ਟਿੱਪਣੀ ਪਤਾ ਉਸ ਤੋਂ 2024 ਤੁਹਾਡੀ ਟਿੱਪਣੀ ਜਵਾਬ ਸਰ ਸਹੀ ਤੁਸੀਂ ਬੜਾ ਇੰਪੋਰਟੈਂਟ ਪੁਆਇੰਟ ਚੁੱਕਿਆ ਰਾਜੂ ਜੀ ਮੈਂ ਉਸੇ ਟਿੱਪਣੀ ਦੇ ਵਾਪਸ ਆ ਰਿਹਾ ਇੱਕ ਛੋਟਾ ਬ੍ਰੇਕ ਲਵਾਂਗੇ ਉਹਦੇ ਤੋਂ ਵਾਪਸ ਆਵਾਂਗੇ ਕਹਾਣੀ ਕੀ ਅਸੀਂ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਵਾਪਸ ਆ ਰਹੇ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਵੱਡਾ ਸਵਾਲ ਤੁਹਾਡੇ ਸਾਹਮਣੇ ਪਿਆ ਸੰਸਦ ਦੀ ਸੁਰੱਖਿਆ ਕੁਤਾਹੀ ਦੇ ਮਾਮਲੇ 'ਤੇ ਸਸਪੈਂਸ਼ਨ ਵਾਲਾ ਸਿਆਸੀ ਕਮਿਸਾਨ ਕਿਵੇਂ ਮੁੱਕੇਗਾ ਸ਼ਵਿੰਦਰ ਜੀ ਰਾਜੂ ਵੀਰੀ ਹੋਰਾਂ ਨੇ ਬੜਾ ਇੰਪੋਰਟੈਂਟ ਪੁਆਇੰਟ ਇੱਕ ਚੁੱਕਿਆ ਕਿ ਅਪੋਜੀਸ਼ਨ ਟਰੈਪ 'ਚ ਫਸ ਗਈ ਤੁਸੀਂ ਇਸ ਨੂੰ ਇਤਫਾਕ ਰੱਖਦੇ ਹੋ ਸ਼ਵਿੰਦਰ ਜੀ ਕੇਪੀ ਜੀ ਟਰੈਪ 'ਚ ਦੇਖੋ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਜਿਹੜੀ BJP ਹੈ ਨਾ ਇਹਨੇ ਬਹੁਤ ਲੰਬਾ ਸਫ਼ਰ ਤੈਅ ਕੀਤਾ ਹੈ 1984-85 ਸੀ ਇਸ ਕੋਲ ਸਿਰਫ 2 ਸੀਟਾਂ ਸੀ ਅਤੇ 2019 ਦੇ ਵਿੱਚ 300 ਸਫ਼ਰ ਦਾ ਬਹੁਤ ਲੰਬਾ ਸਫ਼ਰ ਇਹਨੇ ਤੈਅ ਕੀਤਾ ਹੈ ਇਹਨਾਂ ਦੇ ਨਾਲ ਹੋਰ ਵੀ ਦਲ ਜੁੜਦੇ ਗਏ ਸ਼੍ਰੋਮਣੀ ਅਕਾਲੀ ਦਲ ਵੀ ਉਹਨਾਂ 'ਚੋਂ ਇੱਕ ਸੀਗਾ
लोगों का समर्थन मिलता गया, इन्हों का काफिला वधदा गया, तो अज जिस स्थिति पर पहुंची है वो लोगों का समर्थन करके पहुंची है। पर बीजेपी को एक गल अज याद कराने की लोड़ है, बीजेपी को बीजेपी याद कराने की लोड़ है। इन्हों के लीडर होंगे सी सुषमा स्वराज ते अरुण जेटली जी, उन्हां दे जिहड़े विचार सी ओह इह भुल गई है, बिल्कुल ही भुल गई है। हाले तो उन्होंने बहुता समा नहीं होया गए नूं, जिहड़े साडे पूर्व कानून मंत्री सी अरुण जेटली जी, उन्होंने कहा सीगा कि पार्लीमेंट दा काम है कि डिस्कशनज नूं कंडक्ट करना, जे पार्लीमेंट जे संसद दे विच ऑब्स्ट्रक्शनज नहीं आंदे आ दैट इज ऑल्सो अ पार्ट ऑफ लोकतंत्र, ते रुकावट ऑब्स्ट्रक्शन ऑब्स्ट्रक्शन इन पार्लीमेंट इज नॉट अनडेमोक्रेटिक। कि यह बीजेपी भुल गई है, सुषमा स्वराज जी का भी यही कहना सीगा। बीजेपी 2011 2012 2013 ये साल भुल गई जो ये कहती सी कि यह साड़ी आवाजा आवाज न दबाया जा रहा है, विरोध करना साड़ा हक है, असी लोगों के नुमाइंदे हाँ। अज 141 जेडे एम पीज ने 14-15 करोड़ नजायज फायदा उठाते ने अपना मेजोरिटी हर बार कहेंगे जी साढ़े 92 एमपी है, कैमरे जेड़े है वो इन्हों के अलग फोकस होंगे, दूसरा बोलन नहीं देंगे, दो दो दिन के सेशन। चलो ये कांग्रेस की लाइन भी तुसी अडॉप्ट कर लिए नाल ही कैमरे वाली, वो बैठे है मिस्टर खड़ियाल भी बैठे हैं। हाँ मिस्टर गरेवाल बोलो लास्ट कमेंट सर। दो तीन गल्ला ने सुनो। पहली गल पॉलिटिक्स वोटां दी नहीं हुंदी, पॉलिटिक्स सिद्धांतां नहीं हुंदी। पहली गल ए है वोटां बाद च आउंदी। सब तो इंपोर्टेंट गल मैं कहना चाहना कि सिद्धांतक रूप में आके होम मिनिस्टर को जवाब देना चाहिए सी कि नहीं देना चाहिए। पहली गल दैट्स फिनिश्ड। सैकेंड मैं एक गल पूछा 2019 तक जो पार्लीमेंट सी मोस्ट अनप्रोडक्टिव सी उदो शायद एनडीए में गल करनी सी। नंबर तीन मैं जी गल कहनी चाहना कि ये जी गल कर रहे मैं एक गल पूछना कि एडा वड्डा ब्रीच हो गया कि होम मिनिस्टर साहब को नहीं बोलना चाहिए सी कि जदों थोड़े एमपी बैठ के शरेआम फासीवादी गल्लां करदे आ कि ओह नहीं रुकनियां चाहीदियां सीगियां कि जदों तुसीं कहिंदे हो कि इक सोची। मैं उदन थोड़े डिबेट ते जिहड़े आपणे प्रोफेसर साहब सी उन्होंने कहा कि पॉसिबल ही है नहीं। हुण इन्ना शुक्र आ पुरानी पार्लीमेंट नहीं होया, बनाया गोरियां ने सी, कसूर नहरू दा लग जाणा सी कि नहरू ने लटियंस दे नाल रल के मोहरी रख ली सी। इह तां कल्ला कल्ला चप्पा चप्पा मोदी जी ने आप डिजाइन कीता, इहदा मतलब कि मोदी जी दी डिजाइनिंग च वी कोई फर्क सी। सो मैं फैक्ट आफ द मैटर इह आ सर कि एक चीज नूं एक एंगल दे दो, ओनू ऑपोजिशन नाल जोड़ दो, एंड द वर्स्ट बिट जदों राइट थिंकिंग इंडिविजुअल गलत नूं गलत नहीं कहिंदे उदों तानाशाही ते फासीवाद वधदा। मिजोरम दे विच जे बीजेपी हारी ते कांग्रेस हारी ते जित्या कौन? ओह जिन्हें इन्हां नूं दोवां नूं ठुकराता ओह जित्या। सो मेरा कहिण दा भाव इह है कि अज देश च इह चेतना जरूर जागी है अपनी गल खत्म करियो। तुसी जांच दे इंतजार क्यों नहीं कर रहे सर? हंगामा किसे समस्या दा हल तां नहीं सर? नहीं जांच का इंतजार कौन नहीं कर रहा जी? असि कदों कह रहे हैं कि जांच का सानू अज ही रिजल्ट सुनाओ, सानू अज ही फैसला सुनाओ। असि तो कह रहे हैं भी बेसिक प्रोसीजर है भी जिहड़े एमपी ने एंडोर्स किया जिहदे करके बंदे का पास बनया, गाइडलाइन भी यह कहती एमपी रिस्पोंसिबल है तो उन्होंने एटलीस्ट शामिल तफ्तीश का करो, इंटेरोगेट का करो। चलो नहीं कैंसलेशन करनी, सस्पेंशन करनी, परचा करना, अरेस्ट करना, सवाल तो पुछ लो उन्होंने। दूजी गल
क्योंकि हुण ना अपना इन्होंने सस्पेंशन की है धारीवाल साहब सस्पेंशन उदों नहीं होनी चाहिए जो भारतीय जनता पार्टी के एम पी ने एक दूजे एम पी टेररिस्ट कहता सी मनमोहन सिंह जी ले की रेनकोट पहन के नाना कैसे बड़े अच्छे से आता उदो नहीं कार्रवाई होनी चाहिए सस्पेंशन होनी चाहिए सी जो साडे लीडरां नूं विदेशी ताकतों का मौरा कहिंदे है सदाम कहिंदे है डायन कहिंदे है जर्सी काओ कहिंदे है 50 करोड़ की गर्लफ्रेंड कहिंदे है कांग्रेस की कौन सी विधवा है उदो नहीं सस्पेंशन कैंसलेशन रिमूवल होने चाहिए होंगे उदो तक कुछ करते नहीं फिर अगली गल मैं ये जो कह रहे हैं भी हजे होम मिनिस्टर साहब प्री मच्योर एक जवाब नहीं देना चाहते स्टेटमेंट नहीं देना चाहते इनकुआरी अंडर वे है इनकुआरी से ना बोलन इनी गल तो दस देन भी बीजेपी एम पी से कार्रवाई क्यों नहीं हो रही। चलो मैं मिस्टर खरेल तुहाडा सवाल ले रहा मिस्टर खरेल तुहाडा सवाल ले रहा कुलदीप धारीवाल बड़ा सीधा सवाल है वह कहें भी जो प्राइम ऑफ ऐसा दिखता पाया मिस्टर गरेवाल ने भी सवाल चुकया उनके तहत ही कोई एक्शन लैन तैयार नहीं वो कहते तो एक एम पी ने उत्थे इन्नी गलत शब्द का इस्तेमाल किया अतवादी दहशतगर्द पता नहीं की कुछ बोलता कि तुम उदो कार्रवाई नहीं की धारीवाल साहब ये दोहरे मापदंड क्यों है सर पहला गरेवाल साहब जवाब दे रहा कहते राजनीति सिद्धांत होंगे वाह गरेवाल साहब तुहाडे सिद्धांत जिहड़ी कांग्रेस ने जाया सी कहिंदे सी असीं कदे ना जाइए बच्चों के सौह खा रही सी तुसीं तां तुसीं सिद्धांतवाद ते वोट पा रहे सूट कर देना सारे ओही वर्तदे हो तुसीं सारे इन्होंने सौह खादिया बच्चों इस तरह दल सिद्धांतक तौर पर गृह मंत्री नूं बयान देने की जरूरत नहीं है तुसीं ये कहना चाह रहे हो सर जेड़े सिद्धांतवादी पूछ रहे हैं मैं पहले उन्होंने तो सिद्धांतवादी साबित कर देना है ठीक है राजू वीरिंग मैं लास्ट कमेंट लेके चर्चा समाप्त कर रहा राजू वीरिंग जी सर एक मिनट प्लीज सर राजू वीरिंग तुसीं सारे चर्चा ही इहो जी छेड़ती राजू जी तुसीं ट्रैप कहता सिद्धांत वाली गल आ गई वोट पॉलिटिक्स तुसीं बोले एक मिनट धारीवाल साहब एक मिनट रोजो हुण धारीवाल साहब राजू वीरिंग जी बोल रहे हैं ना एक मिनट सुन लिया आप लास्ट कमेंट राजू वीरिंग जी लास्ट कमेंट तुहाडा चाहिए सर चर जी बहस है शुरू हुई है हंगामा शुरू होया यह मुकूगा किवें सर एक मिनट है सर प्लीज एक मिनट बाद लियो मेरी बेनती है हंगामा मुकूगा जो 2024 के चोणां दे नतीजे आउणगे उदों हंगामा मुकूगा ठीक है जी हाँ। मैं ट्रैप इस करके कह रहा हैं कि भी जिहड़े लोकां दे मुद्दे सीगे जिवें बिल हैगा सीआरपीसी इन्ना इंपोर्टेंट बिल हैगा हरेक बशिंदे दे नाल उहदा संबंध हैगा उहदे ते चर्चा कौन करूगा हुण मैं इस करके ट्रैप कहना है कि भाई तुसीं जिहड़ा मुद्दा सीगा ना सिक्योरिटी ब्रीच वाला उह तां पछाण तकिया गया ते मुद्दा आ बन गया सस्पेंशन तां ही तां आपां इहदे ते चर्चा कर रहे हैगे सस्पेंशन जिहड़ा हैगा इफेक्ट हैगा ਆਪਾਂ ਇਫੈਕਟ ਦੇ ਉੱਤੇ ਗੱਲ ਕਰ ਰਹੇ ਹੈਗੇ ਕੌਜ ਕਿਤੇ ਹੋਰ ਪਿਆ ਹੈਗਾ ਮੈਂ ਇਹਨੂੰ ਦੇਖਦਾ ਉਹ ਦੇਖਦਾ ਕਿ ਬਈ ਜਿਹੜੀ ਪਾਰਲੀਮੈਂਟ 'ਚ ਜਦੋਂ ਵੀ ਕੋਈ ਚਰਚਾ ਹੁੰਦੀ ਹੈ ਵਿਰੋਧੀ ਧਿਰ ਜਿਹੜੀ ਹੈ ਸਵਾਲ ਚੁੱਕਦੀ ਹੈਗੀ ਹੈ ਉਹਦਾ ਫੈਸਲਾ ਪਾਰਲੀਮੈਂਟ ਦੇ ਵਿੱਚ ਨਹੀਂ ਹੁੰਦਾ ਗਾ ਉਹ ਰਾਜਨੀਤਿਕ ਪਿੜ ਦੇ ਵਿੱਚ ਰਾਜੂ ਜੀ ਮੈਂ ਤੁਹਾਡਾ ਲਾਸਟ ਕਮੈਂਟ ਲੈ ਕੇ ਚਰਚਾ ਸਮਾਪਤ ਕਰਨੀ ਹੈ ਰਾਜੂ ਜੀ ਜਿਹੜੇ ਤੁਸੀਂ ਸਵਾਲ ਚੁੱਕਣਾ ਰਾਜੂ ਜੀ ਮੈਂ ਤੁਹਾਡੇ ਸਵਾਲ ਤੇ ਮੌਕਾ ਦੇਣਾ ਹੁਣ ਚਰਚਾ ਤੁਸੀਂ ਦੋਨਾਂ ਪਾਸੇ ਦੇ ਪਾਸ ਹਾਂਜੀ ਮੈਂ ਤੁਹਾਡੇ ਸਵਾਲ ਤੇ ਚਰਚਾ ਸਮਾਪਤ ਕਰਨੀ ਹੈ ਸਰ ਰਾਜੂ ਜੀ ਜਿਹੜਾ ਇੱਕ ਸਵਾਲ ਤੁਸੀਂ ਛੱਡੋ ਸਰ ਵੋਟ ਪੋਲਿਟਿਕਸ ਨੂੰ ਮੈਂ ਪਾਸੇ ਰੱਖ ਰਿਹਾ ਸਿਧਾਂਤਕ ਪੋਲਿਟਿਕਸ ਨੂੰ ਮੈਂ ਪਾਸੇ ਰੱਖ ਰਿਹਾ ਗ੍ਰਹਿ ਮੰਤਰੀ ਨੂੰ ਇਸ ਮੁੱਦੇ ਤੇ ਬਿਆਨ ਦੇਣਾ ਚਾਹੀਦਾ ਹੈ ਜਾਂ ਨਹੀਂ ਸਰ ਰਾਜੂ
ਗ੍ਰਹਿ ਮੰਤਰੀ ਨੇ ਬਿਆਨ ਜਿਹੜਾ ਹੈਗਾ ਜਿਹੜਾ ਇੱਕ ਮੀਡੀਆ ਆਰਗੇਨਾਈਜੇਸ਼ਨ ਦਾ ਕਨਕਲੇਵ ਸੀ ਉੱਥੇ ਉਹਨੇ ਬੜਾ ਕੰਪਲੀਟ ਬਿਆਨ ਦੇ ਦਿੱਤਾ ਇਸ ਤੇ ਪੂਰਾ ਬਿਆਨ ਔਰ ਉਹ ਬਿਆਨ ਲੋਕਾਂ ਤੇ ਚਲਾ ਗਿਆ ਨੰਬਰ ਦੋ ਹੋਮ ਮਿਨਿਸਟਰ ਨੂੰ ਬਿਆਨ ਜਿਹੜਾ ਹੈਗਾ ਦੇਣਾ ਚਾਹੀਦਾ ਪਾਰਲੀਮੈਂਟ ਦੇ ਵਿੱਚ ਤੇ ਪਾਰਲੀਮੈਂਟ ਦੀ ਮਰਿਆਦਾ ਪਲੱਸ ਇਹ ਨਿਯਮਾਂ ਦੀ ਡਿਮਾਂਡ ਵੀ ਹੈਗੀ ਹੈ ਕਿ ਉੱਥੇ ਆ ਕੇ ਬੋਲੇ ਮੈਂ ਇਹ ਕਹਿ ਰਿਹਾ ਹੈਗਾ ਕਿ ਬਈ ਤੁਸੀਂ ਸਿਧਾਂਤਕ ਤੌਰ ਤੇ ਤਾਂ ਗਲਤ ਹੈ ਰਾਜੂ ਜੀ ਬਹੁਤ ਧੰਨਵਾਦ ਹੁਣ ਤੱਕ 147 ਕੀ ਹੈ ਕਹਾਣੀ ਕਹਾਣੀ ਤੁਹਾਨੂੰ ਸਮਝ ਆ ਗਈ ਹੋਊਗੀ ਕਹਾਣੀ ਹੈ ਕੀ ਹੈ ਬਹੁਤ ਧੰਨਵਾਦ।